मैं कलिया, मेरे कोई भैन भरा नहीं, कोई माँ बाप नहीं, सारे ने मैनू लाहौर इंज लगता कि मेरा पेका परिवार है। मैं बाघा बॉर्डर टप दियाँ सजदा करती इस धरती में, लाहौर आनी मैं तरसदियाँ घूमदियाँ भी यह भीड़ दे विच कोई मेरा भाई होएगा भतीजा होएगा, उन्होंने नक्श तलाश करा जेडे गुआच गए ने मैनू नहीं लभदे। वो रतन सिनेमा घूमती रही, अनारकली बाजार घूमती रही कि मेरे दियाँ पैड़ा पईयां होंगियां, उन्हां पैड़ां ते मेरियां पैड़ां पै रहियां होंगियां। अपने घर परदेसियां वांगू परतण दा एहसास क्यों है, मैं संताली मगरों जम्मिया मेरे पिंडे लास क्यों है। ननकाणा साहब मैं वेख्या सी कि उत्थे आवाजां आंदियां सन, कोई पटियाले तो आए, कोई हुशियारपुर तो आए, जलंधर तो आए, लोकी मैं तरसां कि कोई आवाज़ है पटियाले तो आया कोई उस तो मेरे अब्बा दा या किसी होर दा पता लग जाए पटियाले दा कोई बंदा तो मिलेगा, कोई नहीं आया। इको गोली रहमत अली सराबा बिस्मिल आजादी तो मगरों। ज़्यादातर मुसलमान जड़े लोग ने वह लेंदे पंजाब वाल आए ने, लेकिन सुल्ताना बेगम जड़ी है वह लाहौर तो पटियाले वाल गई है। हुण मैं थोड़े सदका लोगों के रूबरू हो रही हाँ, मैं चाहनी हाँ भी शायद कोई खुरा खोज लभ जाए, कोई पैड़ नप लाँ। तो मैं अपनी माँ की पटकदी रूह की गति कराने लिए बार बार लाहौर आती हूँ, पता नहीं उसकी गति हुई है कि नहीं। बुल्ले शाह दा प्रेम प्याला बिना कसूरों पी नहीं सकदा। कुखों तेरे होई नहीं माए, मैं बेवतनी परवासी, देश केड़े तो तुरी नहीं माए ते देश केड़े दी वासी, कबरां विच्चों देख नहीं माए वक्त दे रंग सियासी, इधर दी मैं बेबे होगी उधर दी मैं मासी। बैठे मस्त औलिया क्लेम मिलिया नहीं, एक मकान है, रोजी रोटी रही, लाइक रतन सिनेमा की नौकरी है, कितनी होएगी। फिल्मी कहानी है पूरी, पता नहीं, मेरी तो दुख भरी कहानी। उन्हें इंजे भी दोवे हामला ने, प्रेगनेंट ने, तलाक नहीं हो सकता, तलाक तो बिना ब्याह नहीं हो सकता। बठान की नू एक पहला ब्याही है पार्टीशन तो, एक पार्टीशन वेले दी सताई वापस चले जाना है, तुहाडी तलाश तुहाडी तड़प मुकम्मल नहीं हुई, एक बार फिर तुसी खाली हाथ वापस जा रहे हो। इस सियासी वखरेवे है, वंड ते बंदियां दी हुई, मुल्कां दी नहीं हुई, मुल्क ते हुई सी, पंजाब ते हुई सी, लिखची है, उजड़ ते बंदे है, बर्बाद ते बंदे हुए ने, आम बंदा होया है, हिजरत ते बंदियां दी हुई है, असी इक्को मां दे जाए नहीं माए, दर्द वंडावन आए नहीं माए, गैरां सानू वंडियां पाईयां, फिर भी असी हमसाए नहीं माए। हाय पौनी सदी गवाचण मगरों रावी पार लिवास क्यों है। पंजाबी लहर वेख रहे सारे ही श्रोतियों नू बहुत सारा सलाम ते प्यार भरी सत श्री अकाल जी। मैं तुहाडा वीर भुपिंदर सिंह लवली, और जिस तरह आप सब जानते ही हो कि पंजाब की वंड नू लैके, पंजाब के उजाड़े नू लैके आप जी दे रूबरू पेश होंदे रहिंदे आ, और संताली दे जिहड़े अनवंडे पंजाब दे जिहड़े सताए हुए बुजुर्ग ने, ना सिर्फ उन्हां नू आप जी दे रूबरू पेश करदे रहिंदे आ, बल्कि जिहड़ी उन्हां दी अगे आने वाली पीढ़ी नू जो कुछ अपनी मुश्किलात वेखणियां पईयां और पिंडे ते हनानी पई, वह भी आप जी दे रूबरू पेश करदे रहिंदे आ। इन्हां कहानियां दा मकसद किसी जात धर्म किसी मुल्क दे खिलाफ कोई गलबात करना बिल्कुल नहीं है, बल्कि यह कहानियां रिकॉर्ड करके आप जी दे रूबरू लियाण दा मकसद सिर्फ यही है कि साडी आने वाली पीढ़ी नू पता होवे कि साडा अनवंडिया पंजाब किहो जिहा सी। मेरे नाल इस वेले मौजूद ने एक संताली दे ही सताए हुए एक ऐसी फैमिली, एक ऐसे वो संताली दे गवाह तो नहीं है कि उन्होंने संताली अपने पिंड ते हंडाई नहीं, लेकिन संताली ने इन्हां नाल जो कुछ कीता और सारी जिंदगी
जो कुछ इन्होंने अपने पिंदे टे हंडाया उहदे ते आपां गलबात करांगे। मेरे नाल इस वेले मौजूद ने सुल्ताना बेगम जी। आदाब, सत श्री अकाल। सत श्री अकाल जी, बहुत बहुत शुक्रगुजार हाँ जी थोड़ी। धन्यवाद जी। मैं पटियाले नूं बिलोंग करती हाँ। पटियाले तो बिलोंग करती। पटियाले सही, चढ़दा पंजाब शहर तो ही रहिंदे हो या पटियाला? पटियाला ही, पटियाले तो ही मेरे फादर साहब। अच्छा, तुहाडा पूरा नाम सुल्ताना बेगम? बेगम, ठीक है। अच्छा, तुहाडा जन्म जिहड़ा है वह पाकिस्तान का है या इंडिया का? पटियाले का। पटियाले का, पर मैं लाहौरों गई, वह कहते सिर दे भार गई, मेरी माँ की कुख विच गई। अच्छा, 47 वेले तुसी कुख दे विच सी? कुख विच सी, 49 विच। 49 दे विच? 49 चो इत्थों वापस चले गए, 47 दी वंड वेले जिवें आए। ज़्यादातर मुसलमान जो लोग ने लेंदे पंजाब वाल आए ने, लेकिन सुल्ताना बेगम जी है वह लाहौर तो पटियाले वाल गई है। पहले चढ़ते तो लेंदे वाल आए। अच्छा, लेंदे तो फिर चढ़ते वाल चली गई। हिजरत दर हिजरत दर हिजरत, वाह वाह, जिवें किस्मत लिखा होंगे। मेरे अब्बा का नाम मिर्जा सदीक बेग उर्फ बाना। मिर्जा सदीक बेग बेग उर्फ बाना, बाना नाम नाल ज़्यादा मशहूर सी। वह पटियाले जी पार्टीशन तो पहला मालवा सिनेमा है, उत्थे काम करते सन। उस सेठ चरणदास का सिनेमा है सी, हुण भी चलता है। हुण भी चलता है? हाँ जी, वो चरणदास ते फौत हो गए, उन्हां दी इक पीढ़ी है। उन्हां दा इत्थे रतन सिनेमा भी सी लाहौर दे। हाँ जी सही। ते वो जदों पार्टीशन हुई, मेरे मदर अपने पिके आए हुए सन, दादका परिवार, असीं हल्ले कहिंदे आ वंड वेले, वो बहादुरगढ़ कैंप दे विच चला गया। सही, उत्थों लाहौर आ गया। जो बाद मैनू मेरी अम्मी तो पता लग्या, अम्मी उत्थे पटियाले अपने भरा दे घर रह गए, मापे मारे गए, मतलब वंड च एक भरा भैन रह गए। मेरे नाना नानी, नाना नानी, नाना नानी मेरे मदर दे मापे। अच्छा, वह भैन भरा रह गए दो भरजाई। पेके आए हुए सी ब्याह तो बाद 15 दिन बाद जिवें आंदे ने, ते दादका परिवार बहादुरगढ़ कैंप च आके लाहौर आ गया। सही। मेरे फादर साहब ने इत्थे रतन सिनेमा जॉब मिल गई, क्योंकि उस सेठ का सिनेमा सी। ठीक है। 6 महीने बाद मेरे अम्मी नू इत्थों चिट्ठी गई, एड्रैस साडा उही घर सी सब कुछ जिथे असीं रहिंदे सां, कि मैं रुलदा खुलदा लाहौर पहुँच गया, जे बशीरा बेगम नू भेज दो तो रोटी का हीला हो जाएगा। घर च साडे तां विआह वर्गा माहौल हो गया, वी बंदा जींदा वी है। लाहौर भी पहुँच गए, पहले तो कोई खोज खबर ही नहीं सी। तैयारी की उन्होंने सीधी गड्डिया आँदी सी लाहौर, रतन सिनेमा के एड्रैस से उन्होंने मेरे मदर आ गए, मतलब उतों जो मुढ़ला समान लैके, क्योंकि लुट्टे पट्टे गए इस पहले तो सारे। इतने मेरे अबू ने उन्होंने अनारकली बाजार के मकान लैके रख रह किराए पर मकान लिया, रेंदे रहे। मेरे अबू उन्होंने कहते भी मैं उदों फिल्मां अंबाले तो मिलदियां सन, बॉम्बे तो बनदियां सी, डिस्ट्रीब्यूशन अंबाले तो हुंदी सी। अंबाले भी सेठ चरणदास दा इक सिनेमा सी, मैनूं उहनां दा नाम नहीं याद। उत्थे भी मैं अंबाले फिल्मां लैण जाया करना, बशीरा मैनूं 15 दिन लग्या करनगे, तुहानूं कल्ले रहना पवेगा। कहिंदे कोई गल नहीं। 15 दिन मेरे अबू ने चले जाणा भी अंबाले गए ने, 15 दिन मेरी अम्मी कोल रहना। 6 महीने 8 महीने इदां लंघ गए। एक दिन मेरी अम्मी बाजार जा रहे सी, तो उन्होंने एक जाने पहचाने चेहरा दिखाया। अच्छा, कोई बंदा लाहौर तो उन्होंने लिए अनजान सी, मुल्क भी अनजान, शहर भी अनजान, किसी ने जान दे नहीं। एक मकान के कले मियाँ भी रह रहे, उ भी कई बार कले ही रह रहे। उस बंद जाके जिमें दम्मा फड़ गई, बुरका पाया सी। वो कहते भाई तू कौन है? साढ़े पंजाब उतों की बोली है। कहते मैं बशीर हाँ। कहते भाभी तू कितें? कहते मैंने तो आई नू 8 महीने होने लगे ने। कहते फिर वीर कितें? कहते वो अंबाले गए फिल्म लैन। कहते अच्छा चलो मैं अम्मी नू मिलाव, मतलब मेरी दादी जान। अच्छा, सस मतलब बशीरा बेगम की। वो तांगा किया जिथे घर से, मैनू एड्रैस नहीं पता, क्यों मेरी माँ ने कभी दसिया नहीं। वो दूजे घर लै गए जिथे मेरे दो चाचे अम्मी। जो एंटर होए तो बाना जी उत्थे बैठे अबू मेरे। उन्हां दा एक विआह होया हुआ सी पार्टीशन तो बाद, दूजा विआह उत्थे जांदे सन। अच्छा, उन्होंने दूसरा विआह कर लिया सी पार्टीशन तो बाद ही हो गया सी। इन्हां नूं भी बुला लिया। अच्छा, 15 दिन उत्थे रहिंदे सन, 15 दिन मेरी माँ कोले। अच्छा, चलो खैर जो भी होया, समान इत्थों अनारकली बाजार तो उस घर चला गया। दोवें औरतां प्रैगनेंट ने, हामला ने, सही क्लेम मिलिया नहीं। एक मकान है, रोजी रोटी का हीला, एक रतन सिनेमा की नौकरी है, किन्नी खोएगी। फिल्मी कहानी है, पूरी पूरी फिल्म बन सकती है।
ਪਤਾ ਨਹੀਂ ਮੇਰੀ ਤਾਂ ਦੁੱਖ ਭਰੀ ਕਹਾਣੀ ਫਿਲਮੀ ਹੈ ਫਿਲਮਾਂ ਬਣਦੀਆਂ ਨੇ ਸੱਚੀਆਂ ਘਟਨਾਵਾਂ ਤੇ ਹੀ ਬਣਦੀਆਂ ਨੇ ਬਿਲਕੁਲ ਹੁਣ ਇਹ ਫੈਸਲਾ ਉਹ ਕਰਦੇ ਪਏ ਨੇ ਘਰ 'ਚ ਵੀ ਪਹਿਲੇ ਹੀ ਗੁਜ਼ਾਰਾ ਮੁਸ਼ਕਿਲ ਹੈ ਇੱਕ ਬੰਦਾ ਕਮਾਉਣ ਵਾਲਾ ਹੈ ਦੂਜੇ ਦੋ ਮੁੰਡੇ ਤਾਂ ਕਲੇਮ ਦੀ ਲਾਈਨ 'ਚ ਲੱਗ ਜਾਂਦੇ ਆ ਜ਼ਮੀਨ ਦਾ ਕਲੇਮ ਨਹੀਂ ਮਿਲਿਆ ਕੋਈ ਹੋਰ ਹਿੱਲਾ ਨਹੀਂ ਇੰਝ ਕਰੋ ਇੱਕ ਨੂੰ ਦੂਜੇ 'ਤੇ ਬਿਠਾ ਦਿਓ ਚਾਚੇ 'ਤੇ ਅੱਛਾ ਹੁਣ ਇੰਝ ਹੈ ਵੀ ਦੋਵੇਂ ਹਾਮਲਾ ਨੇ ਪ੍ਰੈਗਨੈਂਟ ਨੇ ਤਲਾਕ ਨਹੀਂ ਹੋ ਸਕਦਾ ਤਲਾਕ ਤੋਂ ਬਿਨਾਂ ਵਿਆਹ ਨਹੀਂ ਹੋ ਸਕਦਾ ਬਿਠਾਉਣ ਕੀ ਨੂੰ ਇੱਕ ਪਹਿਲਾਂ ਵਿਆਹੀ ਹੈ ਪਾਰਟੀਸ਼ਨ ਤੋਂ ਇੱਕ ਪਾਰਟੀਸ਼ਨ ਵੇਲੇ ਦੀ 27 ਵਿਆਹੀ ਹੈ ਰਿਲੇਟਿਵ ਹੈ ਅਤੇ ਮੇਰੀ ਅੰਮੀ ਨੇ ਫਿਰ ਫੈਸਲਾ ਕੀਤਾ ਨਾਲੇ ਇਹ ਕਿਹੜਾ ਪੱਕਾ ਹੈ ਇਹ ਕਿਹੜੀ ਸ਼ਰਤ ਆਇਦ ਹੋਏਗੀ ਚਾਚੇ 'ਤੇ ਜਿਸ ਦੇ ਬਿਠਾਉਣਗੇ ਕਿ ਉਹ ਦੂਜਾ ਵਿਆਹ ਨਹੀਂ ਕਰੇਗਾ ਜ਼ਿੰਦਗੀ ਕਸ਼ਮਕਸ਼ ਇਮਤਿਹਾਨ ਲੈ ਰਹੀ ਹੈ ਕਸ਼ਮਕਸ਼ ਇਮਤਿਹਾਨ ਲੈ ਰਹੀ ਹੈ ਔਰ ਉਸ ਬੰਦੇ ਦਾ ਕੀ ਕਸੂਰ ਹੈ ਜਿਹਦੇ ਇੱਕ ਮੱਥੇ ਮੜੋਗੇ ਨਾ ਇੱਕ ਔਰਤ ਚਾਹੇ ਹਾਲਾਤ ਹੈ ਜੋ ਵੀ ਹੈ ਹੁੰਦਾ ਵੀ ਹੈ ਆਮ ਹੀ ਹੁੰਦਾ ਵੀ ਜੇ ਇੱਕ ਭਰਾ ਵੀ ਫੌਤ ਹੋ ਗਿਆ ਦੂਜੇ ਦੇ ਨਾਲ ਨਿਕਾਹ ਹੋ ਜਾਂਦਾ ਹੈ ਫੈਮਲੀ 'ਚ ਹੋ ਜਾਂਦਾ ਪਰ ਇੱਥੇ ਹਾਲਾਤ ਹੀ ਫਰਕ ਹੈ ਭਰਾ ਵੀ ਬੈਠਾ ਹੈ ਬੀਵੀਆਂ ਵੀ ਦੋ ਨੇ ਦੂਜੇ ਦੋ ਭਰਾ ਵੀ ਨੇ ਪਰ ਹਾਲਾਤ ਨੇ ਫਿਰ ਮੇਰੇ ਅੰਮੀ ਨੇ ਸੋਚਿਆ ਕਿ ਮੇਰਾ ਤਾਂ ਉੱਥੇ ਭਰਾ ਹੈ ਮੈਨੂੰ ਮਹਿਰ 'ਚ ਮਿਲਿਆ ਮਕਾਨ ਵੀ ਹੈ ਪੁਰਾਣੀ ਦਾਣਾ ਮੰਡੀ 'ਚ ਮੇਰੇ ਮਾਂ ਨੂੰ ਮਹਿਰ 'ਚ ਮਕਾਨ ਮਿਲਿਆ ਸੀ ਉਹ ਵੀ ਹੈਗਾ ਸਾਡੀ ਜ਼ਮੀਨ ਵੀ ਹੈ ਇਹ ਛਿੰਟਾਂ ਵਾਲੇ ਨੂੰ ਬਿਲੋਂਗ ਕਰਦੇ ਸੀ 5 ਮੁਰੱਬੇ ਜ਼ਮੀਨ ਸੀ ਚੌਧਰੀ ਸਦੀਕ ਮੁਹੰਮਦ ਸਦੀਕ ਚੌਧਰੀ ਰਾਜਪੂਤ ਉਹ ਛਿੰਟਾਂ ਵਾਲੇ ਸੀ ਉਹ ਮੇਰੇ ਨਾਨਾ ਜੀ ਸਨ ਵੀ ਮੈਨੂੰ ਸਾਡੀ ਜ਼ਮੀਨ ਮੇਰੇ ਭਰਾ ਨੂੰ ਅਲੋਟ ਹੋ ਗਈ ਉਹਨੇ ਸਾਲ ਹੋ ਗਿਆ ਮੈਂ ਪੇਕੇ ਜਾਂਦੀ ਹਾਂ ਮੈਂ ਆਪਣੇ ਪੰਜਾਬ ਜਾਂਦੀ ਹਾਂ ਆਪਣੇ ਦੇਸ਼ ਮਤਲਬ ਵੀ ਮੈਂ ਤੇ ਵਾਪਸ ਜਾਣ ਦਾ ਫੈਸਲਾ ਕਰ ਮੈਂ ਇੱਥੇ ਆ ਕੇ ਵੀ ਇਕੱਲੀ ਰਹੀ ਹਾਂ ਇਸ ਔਰਤ ਦਾ ਕੀ ਕਸੂਰ ਹੈ ਜਿਹੜੀ 1.5 ਸਾਲ ਤੋਂ ਇੱਥੇ ਰਹਿ ਰਹੀ ਹੈ ਫੈਮਿਲੀ 'ਚ ਰਹਿ ਰਹੀ ਹੈ ਅਖੀਰ 'ਚ ਜੋ ਕਹਿਣ ਵੀ ਮੈਂ ਹੁਣ ਜਾਵਾਂ ਕਿਵੇਂ ਪਾਸਪੋਰਟ ਤਾਂ ਨਹੀਂ ਹੁੰਦੇ ਵੀਜ਼ਾ ਵੀ ਨਹੀਂ ਲੱਗਦਾ ਖੁੱਲ੍ਹੀ ਰਾਹਦਾਰੀ ਮਿਲਦੀ ਸੀ 50-52 ਤੱਕ ਇਹਨਾਂ ਨੇ ਆਪਣੇ ਭਰਾ ਨੂੰ ਚਿੱਠੀਆਂ ਲਿਖੀਆਂ ਕੋਈ ਜਵਾਬ ਨਹੀਂ ਆਇਆ ਸਹੀ ਉੱਥੇ ਫਿਰ ਸਾਡੇ ਨਾਨਾ ਜੀ ਦੇ ਮੇਰੇ ਨਾਨਾ ਜੀ ਦੇ ਦੋਸਤ ਪੰਡਿਤ ਚਰਨਜੀ ਲਾਲ ਸੀ ਪੁਲਿਸ 'ਚ ਸਨ ਉਹਨਾਂ ਨੂੰ ਇਹਨਾਂ ਨੇ ਇੱਕ ਖਤ ਲਿਖਿਆ ਕਿ ਚਾਚਾ ਜੀ ਮੇਰੀ ਮਾਂ ਉਹਨਾਂ ਨੂੰ ਚਾਚਾ ਜੀ ਕਹਿੰਦੀ ਸੀ ਮੈਂ ਵਾਪਸ ਆਉਣਾ ਚਾਹੁੰਦੀ ਹਾਂ ਪਰ ਮੈਂ ਕਿਵੇਂ ਆਵਾਂ ਉਹਨਾਂ ਨੇ ਫਿਰ ਉੱਥੇ ਸਾਡੇ ਪਟਿਆਲੇ SSP ਸਨ ਸਰਦਾਰ ਅਨੂਪ ਸਿੰਘ ਉਹਨਾਂ ਦਾ ਸਾਲਾ ਇੱਥੇ ਸਫੀਰ ਸੀ ਸਹੀ ਚਿੱਠੀ ਲਿਖੀ ਕਿ ਉਹਨਾਂ ਨੂੰ ਜਾ ਕੇ ਮਿਲ ਮੇਰੇ ਮਦਰ 5-10 ਦਿਨ ਹੋਰ ਬੀਤ ਗਏ ਉੱਥੇ ਮਿਲੇ ਜਾ ਕੇ ਕਿ ਮੈਂ ਪਟਿਆਲੇ ਜਾਣਾ ਚਾਹੁੰਦੀ ਹਾਂ ਮੈਂ ਇੱਥੇ ਨਹੀਂ ਰਹਿਣਾ ਉਹ ਕਹਿੰਦੇ ਠੀਕ ਹੈ ਬੇਟਾ ਕੱਲ੍ਹ ਨੂੰ ਇੱਕ ਫੋਟੋ ਨਾਲ ਲੈ ਆਉਣਾ ਮੇਰੇ ਮਦਰ ਦੂਜੇ ਦਿਨ ਫਿਰ ਕਹਿੰਦੇ ਬਸ 2-4 ਕੱਪੜੇ ਝੋਲੇ 'ਚ ਪਾ ਲਿਆਉਣਾ ਹੋਰ ਕੁਝ ਨਹੀਂ ਲੈ ਕੇ ਆਉਣਾ ਉਹ ਕਹਿੰਦੇ ਠੀਕ ਹੈ ਦੂਜੇ ਦਿਨ ਪਹੁੰਚ ਗਏ ਫੋਟੋ ਲੈ ਕੇ ਉਹਨਾਂ ਨੇ ਇੱਕ ਚਿੱਠੀ ਬਣਾਈ ਸਫੀਰ ਸਾਹਿਬ ਨੇ ਕਿ ਮੈਂ ਪਟਿਆਲੇ ਜਾ ਰਿਹਾ ਪਟਿਆਲੇ ਦੇ ਸਨ ਆਪਣੀ ਫੈਮਿਲੀ ਸਮੇਤ ਜਾ ਰਹੇ ਹਾਂ ਮੇਰੇ ਬੱਚਿਆਂ ਦੀ ਆਇਆ ਬਸ਼ੀਰਾ ਬੇਗਮ ਮੇਰੇ ਨਾਲ ਜਾ ਰਹੀ ਹੈ ਵਾਹ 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 ਅਹਿਸਾਨ ਮੋਰ ਲਈ ਅਹਿਸਾਨ ਜਾਂ ਪੁੰਨ ਖੱਟਿਆ ਜੋ ਵੀ ਕਹਿ ਸਕਦੇ ਉਸ ਵੇਲੇ ਪਤਾ ਨਹੀਂ ਕੀ ਸੀ ਮੇਰੀ ਮਾਂ ਲਈ ਤਾਂ ਉਹ ਰੱਬੀ ਬਖਸ਼ਿਸ਼ ਹੋਈ ਜਾਂ ਬੌੜੇ ਵੀ ਮੈਂ ਆਪਣੇ ਉੱਥੇ ਜਾ ਰਹੀ ਮੈਂ ਇੱਥੇ ਨਹੀਂ ਰਹਿ ਸਕਦੀ ਉਹ ਨਾਲ ਲੈ ਕੇ ਪਟਿਆਲੇ ਚਲੇ ਗਏ ਭਰਾ ਕੋਲ ਗਏ ਚਿੱਠੀ ਦਾ ਜਵਾਬ ਕੋਈ ਨਹੀਂ ਸੀ ਉਹਨਾਂ ਨੂੰ ਇਹ ਨਹੀਂ ਸੀ ਪਤਾ ਰੰਗ ਮਾਜ਼ਰੀ ਰਹਿੰਦਾ ਸੀ ਮੇਰੇ ਮਾਮਾ ਜੀ ਬਈ ਭੈਣ ਆ ਰਹੀ ਹੈ ਜਦੋਂ ਇਹ ਸਾਡੇ ਉਦੋਂ ਆ ਬੈੱਲ ਵਗੈਰਾ ਤਾਂ ਹੁੰਦੇ ਸੀ ਕੁੰਡੀ ਖੜਕਾਂ ਦੇ ਡਿਉੜੀ 'ਚ ਵੜੇ ਨਾਲ ਬੈਠ ਕੇ ਪਿੱਛੇ ਵਿੜੇ ਕਮਰੇ ਦਾਖਲ ਹੋਏ ਤਾਂ ਭਰਾ ਭਰਜਾਈ ਹੈਰਾਨ ਹੋ ਗਏ ਬੀਬੀ ਤੂੰ ਕਿੱਥੇ ਕਹਿੰਦੇ ਵੀ ਮੈਂ ਤੁਸੀਂ ਚਿੱਠੀ ਦਾ ਜਵਾਬ ਕਿਉਂ ਦਿੰਦੇ ਮੈਂ ਮਹੀਨੇ ਤੋਂ ਲਿਖੀਆਂ ਪਈਆਂ 2 ਮਹੀਨੇ ਹੋ ਗਏ ਉਹ ਖਾਮੋਸ਼ ਚਾਹ ਪਾਣੀ ਪਿਆ ਕੇ ਗੱਲਾਂ ਕਰਦੇ ਨੇ ਬੀਬੀ ਤੂੰ ਪਾਕਿਸਤਾਨੀ ਹੈ ਹੋਏ ਹੋਏ ਤੂੰ ਪ੍ਰੈਗਨੈਂਟ ਹੈ ਤੂੰ ਇੱਥੇ ਨਹੀਂ ਰਹਿ ਸਕਦੀ ਮੈਂ ਨਾਂ ਬਦਲ ਕੇ ਰਹਿ ਰਿਹਾ ਹਿੰਦੂ ਨਾਂ ਨਾਲ ਰਹਿ ਰਿਹਾ ਰਮਜ਼ਾਨ ਮੁਹੰਮਦ ਸੀ ਓਮ ਪ੍ਰਕਾਸ਼ ਬਣ ਗਏ ਸੀ ਰਮਜ਼ਾਨ ਸੀ ਉਹਨਾਂ ਦਾ ਨਾਂ ਓਮ ਪ੍ਰਕਾਸ਼ ਬਣ ਗਏ ਓਮ ਪ੍ਰਕਾਸ਼ ਬਣ ਗਏ ਮੁਹੰਮਦ ਰਮਜ਼ਾਨ ਉਹਨਾਂ ਦਾ ਸੀਗਾ ਰਾਜਪੂਤ ਮਤਲਬ ਤੁਹਾਡੇ ਮਾਮੇ ਨੇ ਤੁਹਾਡੇ ਮਾਤਾ ਜੀ ਦੇ ਭਰਾ ਨੂੰ ਨਹੀਂ ਕੀਤਾ ਤੂੰ ਪਾਕਿਸਤਾਨੀ ਹੈ ਮੇਰੇ ਤੇ ਵੀ ਮੁਸ਼ਕਿਲ ਆਏਗੀ ਜਿੱਧਰ ਫੈਮਿਲੀ ਤੇਰੀ ਉੱਧਰ ਹੈ ਉੱਤੋਂ ਬੱਚਾ ਹੋਣ ਵਾਲਾ ਹੈ ਮੇਰਾ ਗੁਜ਼ਾਰਾ ਮੁਸ਼ਕਿਲ ਹੁੰਦਾ ਜ਼ਮੀਨ ਮੈਨੂੰ ਅਲੋਟ ਨਹੀਂ ਹੋਈ ਕਿਉਂਕਿ ਮੇਰਾ ਹੁਣ ਪਹਿਚਾਣ ਕੋਈ ਨਹੀਂ ਮੈਂ ਨਾਂ ਬਦਲ ਲਿਆ
जमीन मैं छिंटा वाले जाना कुछ दबी गई कुछ उधरों आया नो अलॉट हो गई मैनू मारन नू पैंदे ने भी कौन कित्थों वायरस आ गया मैं ट्रक चलाना मेरे सहुरिआं ने लैके दित्ता है ते ना बदल के रह रहे बेहतर है तू वापस चली जा हालात दी सितमगरी देखो कि 47 दे विच तुहाडी माता दे मां प्यो चले गए ठीक है और जिहड़ा इंसान दा एक लाइफ पार्टनर हुंदा है वह विछड़ के पाकिस्तान आ गए उसनों फिर लभदे लभदे पाकिस्तान पहुंचे तो हालात इस तरह के सीगे उड़ के वापस वापस जाना पिया और वापस जा के भी ने एक्सेप्ट नहीं किया ओ सोचे मेरी माँ हाले मैं आए 24 घंटे हुए ना मैं उधर दी ना मैं इधर दी भी मेरी तो जड़ा भी नहीं तिड़ा भी नहीं कोई निशानी भी नहीं मेरा घर भी नहीं फिर वो सवेरे उठे 5 मिनट दूर शाही समाता पंडित चरणजी लाल रहते सन पैदल 5 मिनट का रस्ता उन्होंने घर आ गए उन्होंने कहते चाचा भी मैं इदा मेरे नाल वापर मैं उतों आ गई हाँ भरा मैनू इंज कहता पे वह कहते पुत तू मेरे दोस्त की निशानी है वह बजुर्ग जोड़े दे कोई बच्चा नहीं सी 60 साल उन्होंने उम्र सी मियाँ बीवी रेंदे सन तू साढ़े ना धिया ना पुता तू साढ़े घर साड़ी धी बन के रह तेरे जो भी बच्चा होएगा लड़की होए लड़का होए मैं पल्ले पवावगा मैं वह फादर बनागा मेरी माँ उत्थे रही अक्तूबर च मैं पैदा हुई अप्रैल मई की गल है जो उत्थे गए 1949 च मैं उत्थे 15 अक्तूबर 1949 च पैदा हुई उस घर एक दिन ही मैं पंडित परिवार का हिस्सा बन गई एक दिन दी हूँ मेरे फादर नेम पंडित चरणजी लाल है अच्छा तुम्हारे पेपर्स दे विच पेपर च पासपोर्ट च मेरे सर्टिफिकेट्स च मेरी जॉब च ये उन्होंने नाम है तो उन्होंने मेरे मदर नूं कहता भी तू ब्याह कराना ब्याह करा लै होर कुछ चाहिए तैनू मेरी हेल्प की लोड़ है तुम्हारी माता जी ने फिर दोबारा ब्याह नहीं कराया उन्होंने फिर नर्स की नौकरी की ट्रेनिंग ली साडे उत्थे लेडी डफरन हॉस्पिटल हूँ माता कुशल्या कहिंदे पटियाले बड़ा मशहूर सही उन्होंने जनाना हस्पताल भी कहें उत्थे ट्रेनिंग लैके जॉब की सांझे जो माता जी का नाम की सी बशीरा बेगम बशीरा बेगम दलेर सीगे जी इतना वड्डा उन्हां दा दिल सी मां प्यो नहीं भरावां ने साथ छड्डता अपने बंदे नाल नहीं रही फिर भी अपनी बच्ची दी नशर मां ओदी परवरिश कर रही है और ओदे वास्ते अंश थोड़े जे मेरे च आ गए भी कल्ला जिंदगी किवें कटनी है भैन भरा ते होर कोई है नहीं मदर ने सांझे पंजाब च कदे पैपसू कदे हरियाणा कदे हिमाचल च जॉब करदे सी फिर आखिर कह के इत्थे बदली करवा ली मेरे नाना जी ने उन्हां दी क्योंकि मेरी नानी फिर नानी कहती मैं पंडित चरणजी लाल की वाइफ नूं 60 च फौत हो गए एक बंदा 70 साल का एक 10 साल की मैं बच्ची घर कल्ले रह गए फिर मेरे मदर की बदली करवा ली मतलब पटियाले की वो जॉब करते रहे इदा फिर मैं पहली मुस्लिम लड़की हाँ पंजाबी यूनिवर्सिटी चो पंजाबी दी एम ए जी ने की मेरे नाना जी ने मतलब मेरे फादर साहब भी उन्होंने मैं पढ़ाया तो मैं यूनिवर्सिटी तो पंजाबी टॉपर रही उस तो बाद इंडियन थिएटर का डिप्लोमा कर चंडीगढ़ आ गई बलवंत गार्गी साहब के उत्थों PhD रजिस्टर करी डॉक्टर वीएन तिवाड़ी पाकिस्तानी पंजाबी नावल से कारण यह सी कि मैं उर्दू आती सी दूजा भी मेरा शायद पाकिस्तान कोई संबंध बन जाए मैं अपने फादर की तलाश कर लवा जिहड़ी मेरे मदर ने मैनू अम्मी ने कभी एड्रैस नहीं दसिया भी उन्हें कित्थे लैके गए से मैनू इन्ना का पता सी रतन सिनेमा विच हन हाले जिंदा ने क्योंकि मलेरकोटले तो कोई सांझी रिश्तेदारी कोई आंदा जांदा जो रिश्ते तो मासी लगती सी अनवरी बेगम ये गल्लां भी करदियां सन ना औरतां चुप के मैनू ना पता लग जाए भी पता नहीं जा दसना चाहते जा ये सोचदियां भी इन्हें तो की बीतेगी इन्ना मैं पता लग गया सी मासी थ्रू कि मेरे इत्थे 6 भैन भरा ने दूजी हाँ जी मेरे अब्बा तो दूजी अम्मी तो मिर्जा सदीक बेग उर्फ बाना दे 6 भैन भरा ने 80-85 तक कोई जॉब करते रहे उस तो बाद मैं नहीं पता क्योंकि 90 च मेरी अम्मी फौत हो गई 90 च मैं जॉब करती पंजाब स्कूल एजुकेशन बोर्ड मोहाली
ਮੋਹਾਲੀ ਦੇ ਵਿੱਚ ਮੋਹਾਲੀ ਪੰਜਾਬੀ ਤੇ ਉਰਦੂ ਦੀਆਂ ਮੈਂ ਟੈਕਸਟ ਬੁੱਕਸ ਬਣਾਉਂਦੀ ਸੀ ਜਿਹੜੀਆਂ ਸਾਡੇ ਗਵਰਨਮੈਂਟ ਸਕੂਲਾਂ ਜਾਂ ਐਫੀਲੇਟਡ ਸਕੂਲ 'ਚ ਕੈਦੇ ਤੋਂ ਲੈ ਕੇ ਪਲੱਸ ਟੂ ਤੱਕ ਲੱਗਦੀਆਂ ਨੇ 30 ਸਾਲ ਮੈਂ 77 ਤੋਂ ਲੈ ਕੇ 7 ਤੱਕ ਉੱਥੇ ਜੋਬ ਕੀਤੀ ਸਹੀ ਉਸ ਤੋਂ ਬਾਅਦ ਨਾਨਾ ਜੀ ਇਕੱਲੇ ਰਹਿ ਗਏ ਮੇਰੇ ਫਾਦਰ ਕਹਿ ਲਓ ਹੁਣ ਪੰਡਿਤ ਚਰਨਜੀ ਲਾਲ ਉਹਨਾਂ ਨੂੰ ਮੈਂ ਮੋਹਾਲੀ ਲੈ ਗਈ ਮੈਂ ਮੋਹਾਲੀ ਰਹਿੰਦੀ ਚੰਡੀਗੜ੍ਹ ਮੋਹਾਲੀ 5 ਸਾਲ ਉਹ ਮੇਰੇ ਕੋਲ ਰਹੇ 105 ਸਾਲ ਦੇ ਹੋ ਕੇ ਫੌਤ ਹੋਏ ਨਾ ਉਹਨਾਂ ਨੂੰ ਦਿਖੇ ਨਾ ਸੁਣੇ ਮਤਲਬ ਮੈਂ ਹੀ ਸੀ ਉਹ ਮੇਰਾ ਸਹਾਰਾ ਬਣੇ ਉਹਨਾਂ ਨੇ 2 ਮਕਾਨ ਆਪਣੇ ਮੇਰੇ ਨਾਂ ਲਵਾਏ ਸਭ ਜਾਇਦਾਦ ਸੀ ਜਾਂ ਕੁਛ ਸੀ ਪੜ੍ਹਾਇਆ ਮੈਂ ਅੱਜ ਜੋ ਵੀ ਹਾਂ ਮਤਲਬ ਉਹਨਾਂ ਦੇ ਸਦਕਾ ਜਿਹਨਾਂ ਨਾਲ ਕੋਈ ਰਿਸ਼ਤਾ ਨਹੀਂ ਕੋਈ ਰਿਸ਼ਤਾ ਨਹੀਂ ਸੀ ਤੁਸੀਂ ਦੇਖੋ ਮੁਸਲਿਮ ਪਰਿਵਾਰ ਦੀ ਜੰਮੀ ਹਿੰਦੂ ਪਰਿਵਾਰ 'ਚ ਪਲੀ ਅੱਗੇ 75 'ਚ ਮੈਨੂੰ ਅਵਤਾਰ ਸਿੰਘ ਰਾਣਾ ਮਿਲ ਗਏ ਯੂਨੀਵਰਸਿਟੀ ਪੜ੍ਹਦੇ ਸੀ ਈਵਨਿੰਗ ਕਾਲਜ ਜੋਬ ਕਰਦੇ ਮੈਂ ਇੰਡੀਅਨ ਥੀਏਟਰ 'ਚ 75 'ਚ ਅਸੀਂ ਵਿਆਹ ਕਰਾ ਲਿਆ ਉੱਥੇ ਮੈਨੂੰ ਪਤਾ ਸੀ ਮੈਂ ਤੁਹਾਡੇ ਹਸਬੈਂਡ ਜਿਹੜੇ ਨੇ ਉਹ ਸਿੱਖ ਨੇ ਸਰਦਾਰ ਅਵਤਾਰ ਸਿੰਘ ਰਾਣਾ ਠੀਕ ਕਿਉਂਕਿ ਮੈਨੂੰ ਪਤਾ ਮੈਂ ਕਿਸੇ ਵੀ ਕਲਚਰ 'ਚ ਨਹੀਂ ਖੁੱਭ ਸਕਦੀ ਪੂਰਾ ਕੋਈ ਵੀ ਕਲਚਰ ਨਹੀਂ ਮਿਲਿਆ ਮੈਨੂੰ ਮੁਸ਼ਕਿਲ ਹਰ ਮੁਆਸ਼ਰੇ 'ਚ ਆਉਣੀ ਹੈ ਚਾਹੇ ਮੈਂ ਕਿਸੇ ਕਾਸਟ 'ਚ ਕਰਾਂ ਬੰਦਾ ਬਹੁਤ ਵਧੀਆ ਹੈ ਉਹਨਾਂ ਅਸੀਂ ਵਿਆਹ ਕਰਾ ਲਏ ਫਿਰ ਮੁਸ਼ਕਿਲਾਂ ਸ਼ੁਰੂ ਹੋ ਗਈਆਂ 75 'ਚ ਮਤਲਬ ਮਦਰ ਫਾਦਰ ਨੇ ਤਾਂ ਮਤਲਬ ਪੰਡਿਤ ਚਰਨਜੀਤ ਲਾਲ ਨੇ ਓਨ ਕਰ ਲਿਆ ਸਾਨੂੰ ਉਹਨਾਂ ਦੀ ਫੈਮਿਲੀ ਨਾ ਕਰੇ ਕਿ ਮੁਸਲਿਮ ਲੜਕੀ ਸਾਡੇ ਘਰ ਆਈ ਸਰਦਾਰ ਪਰਿਵਾਰ 'ਚ ਆਈ ਕੁਦਰਤੀ ਵੀ ਹੈ ਦੇਖੋ ਮੇਰੇ ਹਸਬੈਂਡ ਦੀ 3 ਸਿਸਟਰ ਛੋਟੀਆਂ ਇਹ ਵੱਡੇ ਸਨ ਉਹ ਅਨਮੈਰਿਡ ਹੈ ਇੱਕ ਬ੍ਰਦਰ ਹੈ ਉਹ ਸੋਚਣ ਬਈ 3 ਕੁੜੀਆਂ ਦੇ ਸਾਡੇ ਵਿਆਹ ਮੁਸ਼ਕਿਲ ਹੋਣਗੇ ਹਰ ਥਾਂ ਵੀ ਅੱਜ ਵੀ ਹੈ 48 ਸਾਲ ਪਹਿਲਾਂ ਦੀ ਗੱਲ ਅਤੇ ਵੀ ਇਹ ਮੁਸ਼ਕਿਲ ਹੋ ਜਾਏਗਾ ਉਹ ਨਾ ਕੀਤਾ ਅਸੀਂ ਕਿਰਾਏ ਦਾ ਮਕਾਨ ਲੈ ਕੇ 35 ਸੈਕਟਰ ਰਹਿਣ ਲੱਗੇ ਚੰਡੀਗੜ੍ਹ ਫਿਰ ਉਹ ਮੁੱਢਲਾ ਸਮਾਨ ਮੈਨੂੰ ਇਹ ਯਾਦ ਆਉਂਦਾ ਹੈ ਜਿਵੇਂ ਮੇਰੀ ਮਾਂ ਲੈ ਕੇ ਆਈ ਸੀ ਨਾ ਪਾਰਟੀਸ਼ਨ ਤੋਂ ਬਾਅਦ ਮੈਂ ਪਟਿਆਲੇ ਤੋਂ ਨਹੀਂ ਉਹ 2 ਬਿਸਤਰੇ ਭਾਂਡੇ ਸਟੋਵ ਲੈ ਕੇ 35 ਸੈਕਟਰ ਆਪਣਾ ਘਰ ਸੂਈ ਤੋਂ ਲੈ ਕੇ ਬੰਨਣ ਲੱਗੇ ਉੱਥੋਂ ਜ਼ਿੰਦਗੀ ਰਵਾਂ ਹੋ ਗਈ ਫਾਦਰ ਸਾਹਿਬ ਮੇਰੇ ਮਤਲਬ ਸਹੁਰਾ ਸਾਹਿਬ ਸੈਕਟਰੀ SS ਬੋਰਡ ਸਨ ਸਰਵਿਸ ਸਿਲੈਕਸ਼ਨ ਬੋਰਡ ਦੇ ਸੈਕਟਰੀ ਸਨ ਸਰਦਾਰ ਪ੍ਰੇਮ ਸਿੰਘ ਸਾਰੇ ਪੰਜਾਬ ਨੂੰ ਨੌਕਰੀਆਂ ਵੰਡਦੇ ਸੀ ਅਸੀਂ ਬਾਹਰ ਹਾਂ ਘਰ ਤੋਂ ਆਉਂਦੇ ਜਾਂਦੇ ਮੁਲਾਕਾਤ ਵੀ ਹੋ ਜਾਂਦੀ ਹੌਲੀ ਹੌਲੀ ਜਦ ਮੈਂ ਬੋਰਡ 'ਚ ਲੱਗ ਗਈ ਉਹਨਾਂ ਨੂੰ ਪਤਾ ਲੱਗਿਆ ਵੀ ਪਤਾ ਨਹੀਂ ਲੋਕਾਂ ਨੇ ਤਾਰੀਫ ਕੀਤੀ ਸੁਭਾਅ ਹੀ ਚੰਗੀ ਹੈ ਜੀ ਬਹੁਤ ਅੱਛੀ ਹੈ ਜੀ ਲੋਕ ਤਾਂ ਕਹਿੰਦੇ ਸੀ ਬਸ 2-4 ਦਿਨ ਦਾ ਮੇਲਾ ਹੈ ਚਾਹ ਪੂਰਾ ਹੋ ਗਿਆ ਛੱਡ ਛਡਾਈ ਹੋ ਜਾਣੀ ਹੈ ਮੈਂ ਕਹਿੰਦੀ ਸੀ ਮਰ ਜਾਵਾਂਗੀ ਇਹ ਗੱਲ ਨਹੀਂ ਹੋਏਗੀ ਹੁਣ ਮੈਂ ਉਹ ਹਿਸਟਰੀ ਰਿਪੀਟ ਨਹੀਂ ਕਰਾਂ ਹੋਣ ਦੇਵਾਂਗੀ ਜੋ ਮੇਰੀ ਮਾਂ ਨਾਲ ਹੋਈ ਕੱਲ੍ਹ ਨੂੰ ਇੱਕ ਅੱਧਾ ਬੱਚਾ ਲੈ ਕੇ ਮੈਂ ਭਰੇ ਹੋ ਜਾਏ ਇਹ ਨਹੀਂ ਹੋ ਸਕਦਾ ਖੈਰ ਜੀ 2 ਸਾਲਾਂ ਬਾਅਦ ਉਹ ਸਾਨੂੰ ਘਰ ਲੈ ਗਏ ਸਹੁਰਾ ਸਾਹਿਬ ਮੈਂ ਸਰਦਾਰ ਫੈਮਿਲੀ ਚਲੀ ਗਈ ਦੇਖੋ ਰੱਬ ਦੀ ਕਰਨੀ ਜਾਂ ਰੱਬ ਦੀ ਮਿਹਰ ਜਿਹੜਾ ਪਹਿਲਾ ਵਿਆਹ ਹੋਇਆ ਅਵਤਾਰ ਦੇ ਦੋਸਤ ਸੀ ਸਰਦਾਰ ਸੁਖਚੈਨ ਸਿੰਘ ਸੰਧੂ ਅੱਜ ਕੱਲ੍ਹ ਅਮੈਰੀਕਾ ਨੇ ਉਹ ਛੋਟੀ ਸਿਸਟਰ ਸੀ ਉਹਨਾਂ ਨਾਲ ਵਿਆਹੀ ਇਹਨਾਂ ਦਾ ਦੋਸਤ ਦੂਜਾ ਸੀ ਸੁਖਦੇਵ ਸਿੰਘ ਕਾਲੋਂ ਉਹ ਵੀ ਮੇਰੇ ਹੱਥੋਂ ਵਿਆਹ ਹੋਇਆ ਰਿਸ਼ਤਾ ਤੀਜਾ ਰਿਸ਼ਤਾ ਆਇਆ ਹੀ ਇਸ ਕਰਕੇ ਉਹ 20 ਸੈਕਟਰ ਰਹਿੰਦੇ ਸੀ ਅਸੀਂ 19 ਸੈਕਟਰ ਚੰਡੀਗੜ੍ਹ ਤੁਹਾਡੀ ਨੂੰਹ ਬੜੀ ਚੰਗੀ ਹੈ ਇਹਦਾ ਸੰਸਕਾਰ ਕੁਛ ਕੁੜੀ 'ਤੇ ਆਏ ਹੋਣੇ ਉਦੋਂ ਤੱਕ ਮੇਰੇ ਮਦਰ ਇਨ ਲਾਅ ਫੌਤ ਹੋ ਗਏ ਸੀ ਉਸ ਸੀ ਜੋ ਕਿ 81 'ਚ ਮੇਰੀ ਤੀਜੀ ਨਨਾਣ ਦਾ ਵਿਆਹ ਹੋਇਆ ਵੀ ਵਿਆਹ ਕਰਨਾ ਉਹ ਹੋ ਗਿਆ ਹਾਲਾਤ ਦੇਖੋ 84 ਤੱਕ ਅਸੀਂ ਉੱਥੇ ਰਹੇ ਹਾਂ ਨਾ ਮੇਰੀ ਸੱਸ ਹੈ ਨਾ ਮੇਰੀ ਦਰਾਣੀ ਹੈ ਨਾ ਜਠਾਣੀ ਹੈ ਨਾ ਨਨਾਣ ਪਰ ਉਸ ਘਰ 'ਚ ਮੇਰਾ ਰਹਿਣਾ ਮੁਸ਼ਕਿਲ ਹੋ ਗਿਆ ਕੁਛ ਹਾਲਾਤ ਇਹੋ ਜਿਹੇ ਮੈਂ ਆਪਣੀ ਇਹ ਕਤਰਾ ਜ਼ਿੰਦਗੀ ਲਿਖੇ ਨੇ ਕਿਤਾਬ ਦੇ ਵਿੱਚ ਹਾਂਜੀ ਇਹ ਪਈ ਹੈ ਇਹ ਹੈਗੀ ਹੈ ਇਹ ਕਿਤਾਬ ਹੈ ਮੇਰੀ ਇਹਨਾਂ ਦੀ ਕਤਰਾ ਕਤਰਾ ਜ਼ਿੰਦਗੀ ਉਰਦੂ ਦੇ ਵਿੱਚ ਵੀ ਲਿਖੀ ਹੋਈ ਹੈ ਮੈਂ ਦੱਸਦਾ ਜਾਵਾਂ ਕਿ ਮੁਸੰਨਫ ਵੀ ਨੇ ਰਾਈਟਰ ਵੀ ਨੇ ਬਹੁਤ ਵੱਡੇ ਔਰ ਆਪਣੇ ਜ਼ਿੰਦਗੀ ਦੇ ਵਿੱਚ ਇਹਨਾਂ ਨੇ 8 ਕਿਤਾਬਾਂ ਵੀ ਲਿਖੀਆਂ ਹੋਈਆਂ ਨੇ ਅਤੇ ਉਹਦੇ ਬਾਰੇ ਵੀ ਆਪਾਂ ਗੱਲਬਾਤ ਕਰਾਂਗੇ ਲੇਕਿਨ ਜੋ ਇੱਕ ਪਾਰਟੀਸ਼ਨ ਦੀ ਸਾਡੀ ਗੱਲਬਾਤ ਚੱਲ ਰਹੀ ਹੈ ਆਪਾਂ ਉਹ 'ਤੇ ਪਹਿਲੇ ਗੱਲਬਾਤ ਕਰੀਏ ਹੁਣ ਤੁਸੀਂ ਲਾਹੌਰ ਸ਼ਹਿਰ ਦੇ ਵਿੱਚ ਆਏ ਹੋ ਲਾਹੌਰ ਦੇ ਵਿੱਚ ਬੈਠੇ ਹੋ ਕਿਆ ਤੁਹਾਡਾ ਇਸ ਜੋ ਜ਼ਿੰਦਗੀ ਦੀ ਸਾਰੀ ਤਗੋ ਦੌ ਤੁਸੀਂ ਦੱਸੀ ਇਹਦੇ ਵਿੱਚ ਫਿਰ ਤੁਹਾਡੇ ਜਿਹੜੇ ਵਾਲਦ ਸਾਹਿਬ ਸਨ ਜਾਂ ਬਾਕੀ ਰਿਸ਼ਤੇਦਾਰ ਸਨ ਉਹਨਾਂ ਨਾਲ ਮੁਲਾਕਾਤ ਹੋਈ ਜਾਂ ਨਹੀਂ ਮੈਨੂੰ ਪਤਾ ਹੀ ਨਹੀਂ ਜੀ
मेरे को एड्रेस ही नहीं, मैं ना याद है भी मेरे चाचे ने गुलजारी ते सरदारी मेरी माँ गल कर रही गुलजारी ते सरदारी ते सरदारी चाचा जी चाचे ने दो हाँ। वालद साहब का नाम तुहाडे दा मिर्ज़ा सदीक बेग उर्फ बाना मिर्ज़ा सदीक बेग उर्फ बाना दादी का नाम मोती बेगम सी मोती बेगम बस बाकी मैनू नहीं हाले कुछ बाकी नहीं याद ते जिंदगी च कदी इस चीज़ का तजस्सुस नहीं होया कि मैं अपने बाप नूं लब्भा मैं जी 1992 च आई जथे च आई ननकाना साहब दे पहली वारी मुस्लिम औरत आई है मैं लगता उस बाद नहीं आई हुई मैं लाहौर आई मैं लाहौर डेरा साहब गुरुद्वारे रुकी ननकाना साहब मैं वेख्या सी पंजा साहब गए ननकाना साहब उस तो बाद इतने आते हैं लाहौर कि उत्थे आवाज़ा आंदियां सन कोई पटियाले तो आए हुशियारपुर तो आए जलंधर तो आए लोग इतों के बछिंदे आके मिलते सी भी कोई आया हो उधरों से मिलिए सानू कोई खुरा खोज लब्भे मैं लाहौर आई ना जदों डेरा साहब गुरद्वारा मैं उत्थे बैठी रहा मेरिया दो नाल सहेलियां सन वो घूमन फिरन शॉपिंग करन जान मैं तरसा कि कोई आवाज़ है पटियाले तो आया कोई उस तो मेरे अब्बा दा या किसी होर दा पता लग जाए पटियाले दा कोई बंदा तो मिलेगा कोई नहीं आया मैं वापस हो गई 2020 च मैं वर्ल्ड पंजाबी कॉन्फ्रेंस आई सी दो साल पहले मैं पता ही नहीं सी 22 च हुण मैं फिर आई हाँ हुण मैं थोड़े सदका लोगों के रूबरू हो रही हाँ मैं चाहनी हाँ भी शायद कोई खुरा खोज लब जाए कोई पैड़ नप लां यह लाहौर किन्नी दूर किताब लिखी है ये किताब मेरे मदर की ऑटोबायोग्राफी है सही वो कहते ने ना साढ़े उधर चढ़ते पंजाब मैं नहीं पता इधर है कि नहीं जिस बंदे की गति नहीं होंगी वो पोहे या पेवा कहते ने उत्थे गति करान जाते हिंदू सिख सही तो मैं अपनी माँ की पटक की रूह की गति कराने लिए बार बार लाहौर आनी हूँ आए है पता नहीं वो गति हुई है कि नहीं जिंदगी दे विच वैसे सवाल जड़ा है जदों तुहानू पता लगा कि मेरे वालद साहब या मेरे नाल जिंदगी ने खेड खेडी हालात ने खेडी जो उस वेले वाकयात सन वालद दा कसूर है किसी दा कोई कसूर नहीं जो कुछ हालात बने कदी नसीब तो अपने मुकद्दर तो कोई गिला होया कि यार मैं किस माशरे दे विच पली बड़ी वालद इस तरह होंदा है पिता तो इस तरह होंदा है जिस तरह छत उन्हां दा भी कसूर नहीं ये नसीब लिखिया मैं रब दे विच विश्वास करती लिखे ही इदा सी जो होना सी वो हो गया पहला मैनू बिल्कुल नहीं सी मेरे मदर तो बाद जिवें एक मच्योरिटी आती ना बंदे च हौली हौली कि मैं लब्भा तो सही मेरी पहचान की है बंदा अपनी जड़ा की तलाश करता है और जिस बंदे नू पहचान दी जिहड़ी है वो खिच होंदी है ना वो अंदरों जड़ा है बहुत वड्डा शख्स होंदा है ਉਹ ਫਿਰ ਜੜ੍ਹਾਂ ਦੀ ਤਲਾਸ਼ ਵਿੱਚ ਇੱਕ ਉਦਰੇਵੇਂ ਅੰਦਰ ਉਸ ਨੂੰ ਤੁਸੀਂ ਪਟਕਣਾਂ ਨੂੰ ਤ੍ਰਿਪਤ ਕਰਨ ਲਈ ਪਟਕ ਦਿਓ ਹੋਰ ਪਟਕ ਦਿਓ ਪਤਾ ਹੈ ਹੋ ਸਕਦਾ ਕੁਛ ਨਾ ਹੱਥ ਆਏ ਪਰ ਕੋਸ਼ਿਸ਼ ਤਾਂ ਜ਼ਾਰੀ ਕੋਸ਼ਿਸ਼ ਜ਼ਰੂਰੀ ਹੈ ਜ਼ਰੂਰੀ ਹੈ ਮਤਲਬ ਆਪਾਂ ਇਹ ਕਹਿ ਸਕਦੇ ਹਾਂ ਕਿ ਅੱਜ ਤੁਸੀਂ ਲਾਹੌਰ ਬੈਠੇ ਹੋ ਤਾਂ ਕਿਧਰੇ ਨਾ ਕਿਧਰੇ ਇਹਦੇ ਵਿੱਚ ਤੁਹਾਡੇ ਦਿਮਾਗ ਦੇ ਵਿੱਚ ਇਹ ਤਜੱਸਸ ਹੈ ਮਲਾਲ ਹੈ ਕਿ ਮੇਰੇ ਵਾਲਦੈਨ ਸ਼ਾਇਦ ਵਾਲਦ ਸਾਹਿਬ ਹੋ ਸਕਦਾ ਨਾ ਹੋਣ ਮੇਰੇ ਭੈਣ ਭਰਾ ਹੋਣਗੇ ਕੋਈ ਭਾਈ ਭਤੀਜਾ ਹੋਊ ਚਾਚੇ ਤਾਏ ਦੇ ਪੁੱਤਰ ਧੀਆਂ ਹੋਣਗੇ ਦਾਦੀ ਵੀ ਨਹੀਂ ਹੋ ਸਕਦੀ ਕੋਈ ਤਾਂ ਹੋਏਗਾ ਨਾ ਮੈਂ ਉੱਧਰ ਇਕੱਲੀ ਹਾਂ ਮੇਰੇ ਕੋਈ ਭੈਣ ਭਰਾ ਨਹੀਂ ਕੋਈ ਮਾਂ ਬਾਪ ਨਹੀਂ ਸਾਰੇ ਨੇ ਮੈਨੂੰ ਲਾਹੌਰ ਇੰਝ ਲੱਗਦਾ ਕਿਉਂਕਿ ਮੈਂ ਬੀਜ ਤਾਂ ਇੱਧਰ ਉੱਧਰ ਗਈ ਹਾਂਜੀ ਅੱਧੀ ਇੱਧਰ ਦੀਆਂ ਮੈਂ ਇੱਧਰ ਦੀ ਉੱਧਰ ਦੀਆਂ ਅਤੇ ਲੱਗਦਾ ਮੈਨੂੰ ਲੱਗਦਾ ਹੀ ਨਹੀਂ ਮੈਂ ਦੂਜੇ ਸ਼ਹਿਰ ਆਈ ਹਾਂ ਮੈਨੂੰ ਲੱਗਦਾ ਮੈਂ ਚੰਡੀਗੜ੍ਹ ਅਤੇ ਮੋਹਾਲੀ ਘੁੰਮ ਰਹੀ ਹਾਂ ਇਹ ਮੇਰਾ ਪੇਕਾ ਪਰਿਵਾਰ ਹੈ ਮੈਂ ਬਾਗਾ ਬਾਰਡਰ ਟੱਪਦੀ ਹਾਂ ਸਜਦਾ ਕਰਦੀ ਹਾਂ ਇਸ ਧਰਤੀ ਨੂੰ ਲਾਹੌਰ ਆਉਂਦੀ ਹਾਂ ਮੈਨੂੰ ਤਰਸਦੀ ਹਾਂ ਘੁੰਮਦੀ ਹਾਂ ਮੈਂ ਮਹਾਰਾਜਾ ਰਣਜੀਤ ਸਿੰਘ ਕਿਲ੍ਹਾ ਵੇਖਣ ਗਈ ਹਜ਼ਾਰਾਂ ਬੰਦੇ ਉੱਥੇ ਆਉਂਦੇ ਨੇ ਦੇਖਣ ਮੈਂ ਵੇਖਾਂ ਉਹਨਾਂ ਨੂੰ ਬਾਹਰ ਬੈਠੀ ਪੌੜੀਆਂ ਦੇ ਸਾਹਮਣੇ ਗੁਰਦੁਆਰਾ ਸਾਹਿਬ ਵੀ ਇਹ ਭੀੜ ਦੇ ਵਿੱਚ ਕੋਈ ਮੇਰਾ ਭਾਈ ਹੋਏਗਾ ਭਤੀਜਾ ਹੋਏਗਾ ਉਹਨਾਂ ਦੇ ਨਕਸ਼ ਤਲਾਸ਼ ਕਰਾਂ ਜਿਹੜੇ ਗੁਆਚ ਗਏ ਨੇ ਮੈਨੂੰ ਨਹੀਂ ਲੱਭਦੇ
ਉਹ ਰਤਨ ਸਿਨੇਮਾ ਘੁੰਮਦੀ ਰਹੀ, ਅਨਾਰਕਲੀ ਬਾਜ਼ਾਰ ਘੁੰਮਦੀ ਰਹੀ ਕਿ ਮੇਰੇ ਪਿਓ ਦੀਆਂ ਪੈੜਾਂ ਪਈਆਂ ਹੋਣਗੀਆਂ, ਉਹਨਾਂ ਪੈੜਾਂ 'ਤੇ ਮੇਰੀਆਂ ਪੈੜਾਂ ਪੈ ਰਹੀਆਂ ਹੋਣਗੀਆਂ। ਦਾਦਕਾ ਪਰਿਵਾਰ ਇੱਥੇ ਹੈ, ਹੋ ਸਕਦਾ 50 ਜੀਅ ਹੋਣ ਅੱਜ। ਤਿੰਨ ਭਰਾ ਉਹ ਸੀ, ਉਹਨਾਂ ਦੇ ਅੱਗੇ ਬੱਚੇ ਹੋਣਗੇ, ਉਹਨਾਂ ਦੇ ਅੱਗੇ ਬੱਚੇ ਹੋਣਗੇ, ਪਰ ਕੋਈ ਨਹੀਂ। ਚਲੋ ਜੀ, ਅਸੀਂ ਆਪਣੇ ਪਲੇਟਫਾਰਮ ਤੋਂ, ਪੰਜਾਬੀ ਲਹਿਰ ਦੇ ਪਲੇਟਫਾਰਮ ਤੋਂ ਜ਼ਰੂਰ ਇਲਤਜਾ ਕਰਾਂਗੇ, ਰਿਕੁਐਸਟ ਕਰਾਂਗੇ ਕਿ ਜਿੰਨੇ ਵੀ ਸਾਡੇ ਵੇਖਣ ਵਾਲੇ ਨੇ, ਅਨਾਰਕਲੀ ਦੇ ਵਿੱਚ ਇਹਨਾਂ ਨੇ ਦੱਸਿਆ, ਅਨਾਰਕਲੀ ਦੇ ਵਿੱਚ ਅਗਰ ਕੋਈ ਵੀ ਇਹਨਾਂ ਨਾਮਾਂ ਦਾ ਜੋ ਇਹਨਾਂ ਨੇ ਜ਼ਿਕਰ ਕੀਤਾ, ਇਹਨਾਂ ਦੇ ਪਿਤਾ ਜੀ ਦਾ ਨਾਮ ਤੁਸੀਂ ਦੱਸਿਆ, ਮੁਹੰਮਦ ਮਿਰਜ਼ਾ ਸਦੀਕ ਬੇਗ, ਮਿਰਜ਼ਾ ਬਾਨਾ, ਹਾਂਜੀ ਮਿਰਜ਼ਾ ਸਦੀਕ ਬੇਗ ਉਰਫ ਬਾਨਾ, ਇਹਨਾਂ ਨੇ ਚਾਚਿਆਂ ਦੇ ਨਾਮ ਵੀ ਦੱਸੇ। ਇਲਤਜਾ ਹੈ, ਰਿਕੁਐਸਟ ਹੈ ਕਿ ਅਗਰ ਇਹਨਾਂ ਨਾਮਾਂ ਨੂੰ ਕੋਈ ਵੀ ਜਾਣਦਾ ਹੈ ਉਹ ਸਾਡੇ ਨਾਲ ਜ਼ਰੂਰ ਸੰਪਰਕ ਕਰੋ। ਜ਼ਿੰਦਗੀ ਐਸਾ ਇਮਤਿਹਾਨ ਲੈਂਦੀ ਹੈ, ਅਸੀਂ ਸੋਚ ਵੀ ਨਹੀਂ ਸਕਦੇ, ਲੇਕਿਨ 47 ਦੇ ਵਿੱਚ ਜਿਨ੍ਹਾਂ ਨੇ ਹਾਲਾਤ ਵੇਖੇ, ਉਹ ਤਾਂ ਆਪਾਂ ਅਕਸਰ ਕਹਾਣੀਆਂ ਪੇਸ਼ ਕਰਦੇ ਰਹਿੰਦੇ ਹਾਂ ਕਿ ਜੀ ਉਹਨਾਂ ਨੇ ਪਿੰਡ 'ਤੇ ਕਿੰਨਾ ਕੁ ਮੁਸ਼ਕਲ ਹੰਡਾਉਣਾ, ਬੜਾ ਔਖਾ ਹੋ ਗਿਆ ਸੀਗਾ ਜਦੋਂ ਆਪਣੇ ਘਰ ਬਾਰ ਛੱਡਣੇ ਪਏ, ਲੇਕਿਨ ਅੱਗੇ ਉਹਨਾਂ ਦੇ ਬੱਚਿਆਂ ਨਾਲ ਕੀ ਕੁਛ ਹੋਇਆ, ਉਹ ਵੀ ਆਪ ਸਭ ਦੇ ਕਹਾਣੀ ਆਪ ਸਭ ਦੇ ਸਾਹਮਣੇ ਹੈ। ਸੋ ਕਹਾਣੀ ਦਾ ਮਕਸਦ ਸਿਰਫ ਇਹੀ ਹੈ ਸਾਡਾ ਕਿ ਇੱਕ ਵਾਲਦ ਤੋਂ ਬਗੈਰ ਜੋ ਸਾਰੀ ਜ਼ਿੰਦਗੀ ਇਹਨਾਂ 'ਤੇ ਬੀਤੀ, ਉਹ ਵੀ ਆਪਾਂ ਆਪ ਜੀ ਨੂੰ ਸੁਣਾਈ, ਔਰ ਨਾਲ ਦੇ ਨਾਲ ਕੋਸ਼ਿਸ਼ ਸਿਰਫ ਇਹ ਹੈ ਕਿ ਇਹਨਾਂ ਦੇ ਪੇਰੈਂਟਸ, ਇਹਨਾਂ ਦੇ ਵਾਲਦ ਸਾਹਿਬ, ਮੈਨੂੰ ਨਹੀਂ ਪਤਾ ਹੋਣਗੇ ਜਾਂ ਨਹੀਂ ਹੋਣਗੇ, ਮਾਲਕ ਕਰੇ ਕਿ ਉਹ ਹੋਵੇ ਔਰ ਅਸੀਂ ਇਸ ਪਲੇਟਫਾਰਮ ਰਾਹੀਂ ਇਹਨਾਂ ਨੂੰ ਜ਼ਰੂਰ ਮਿਲਵਾ ਸਕੀਏ। ਅਗਰ ਉਹ ਨਹੀਂ ਹੈ ਤਾਂ ਉਹਨਾਂ ਦੇ ਬੱਚੇ ਜ਼ਰੂਰ ਹੋਣਗੇ, ਉਹਦੇ ਪੋਤੇ ਪੋਤੀਆਂ ਜ਼ਰੂਰ ਹੋਣਗੇ, ਉਹਨਾਂ ਨੂੰ ਜ਼ਰੂਰ ਦੱਸਿਆ ਹੋਵੇਗਾ ਉਹਨਾਂ ਨੇ ਵੀ, ਅਤੇ ਉਹਨਾਂ ਨੂੰ ਆਪਾਂ ਲੱਭਣਾ ਹੈ ਹੁਣ ਕਿਸੇ ਤਰੀਕੇ ਨਾਲ। ਕੌਣ ਵਸੀਲਾ ਬਣਦਾ ਹੈ, ਐਪ ਹੁਣ ਕੌਣ ਖੜਦਾ ਹੈ, ਮੈਂ ਨਹੀਂ ਜਾਣਦਾ, ਲੇਕਿਨ ਮੈਨੂੰ ਪੂਰੀ ਉਮੀਦ ਹੈ, ਆਸ ਹੈ ਕਿ ਉਹ ਜ਼ਰੂਰ ਮਿਲਣਗੇ। ਮੈਂ ਤੁਹਾਡੇ ਕੁਛ ਸਵਾਲਾਂ ਤੁਹਾਡੇ ਮਾਤਾ ਜੀ ਬਾਰੇ ਕਰਨਾ ਚਾਹੁੰਦਾ ਕਿ ਤੁਹਾਡੀ ਮਾਤਾ ਜੀ ਜਿਹੜੀ ਹੈ, ਉਹਨਾਂ ਨੇ ਜ਼ਿੰਦਗੀ ਕਿਸ ਤਰ੍ਹਾਂ ਬਿਤਾਈ? ਤੁਹਾਡਾ ਦੁੱਖ ਤਾਂ ਅਸੀਂ ਸੁਣ ਲਿਆ, ਤੁਹਾਡੀ ਮਾਤਾ ਜੀ ਦਾ ਦੁੱਖ ਕਿੰਨਾ ਕੁ ਵੱਡਾ ਸੀ? 47 ਦੇ ਵਿੱਚ ਮਾਂ ਪਿਓ ਮਾਰੇ ਗਏ, ਭਰਾ ਨੇ ਛੱਡਤਾ, ਪਤੀ ਨੇ ਛੱਡਤਾ, ਇੱਕ ਆਪਣੀ ਸੁਲਤਾਨਾ ਬੇਗਮ ਨੂੰ ਲੈ ਕਰਕੇ ਸਾਰੀ ਜ਼ਿੰਦਗੀ ਉਹਨਾਂ ਨੇ ਗੁਜ਼ਾਰੀ। ਕਦੀ ਕੋਈ ਗਿਲਾ, ਕਦੀ ਕੋਈ ਸ਼ਿਕਵਾ, ਕਦੀ ਕੋਈ ਖੁਆਇਸ਼ ਜਿਹੜੀ ਉਹਨਾਂ ਦੀ ਮਨ 'ਚ ਹੋਵੇ? ਦੇਖੋ, ਇੱਕ ਇਕੱਲੀ ਔਰਤ ਲਈ ਬੜਾ ਮੁਸ਼ਕਲ ਹੁੰਦਾ, ਫਿਰ ਹੋਰ ਮਜ਼ਹਬ ਦੀ ਹੋਵੇ, ਸ਼ਹਿਰ 'ਚ ਲੁੱਟੀ ਪੁੱਟੀ ਜਾ ਕੇ ਦੁਬਾਰਾ ਜੜ੍ਹਾਂ ਆਪਣੀਆਂ ਗੱਡਣੀਆਂ ਬੜੀਆਂ ਮੁਸ਼ਕਲ ਹੈ, ਬਹੁਤ ਔਖਾ। ਦੁਬਾਰਾ ਵਸਣਾ ਜਿੱਥੋਂ ਬਾਰ ਬਾਰ ਕਿਹਾ ਜਾਏ, ਨਾ ਉਹਦੇ ਕੋਲ ਘਰ ਵੀ ਨਾ ਰਿਹਾ, ਮਹਿਰ ਦਾ ਵੀ ਦੱਬਿਆ ਗਿਆ ਘਰ, ਕਿਸੇ ਇੱਕ ਥਾਣੇਦਾਰ ਨੇ ਦੱਬ ਲਿਆ ਸੀ, ਘਰ ਨਹੀਂ, ਵਸੀਲਾ ਨਹੀਂ, ਰੋਜ਼ੀ ਨਹੀਂ, ਰੋਟੀ, ਚਲੋ ਨਰਸ ਦੀ ਨੌਕਰੀ ਕੀਤੀ। ਮੈਨੂੰ ਕਹਿੰਦੇ ਸੀ, ਮੈਂ ਇਸ ਕਿਤਾਬ ਜ਼ਿਕਰ ਕੀਤਾ, ਉੱਤ ਤੀਵੀਂ ਤਾਂ ਆਟੇ ਦੀ ਉਹ ਪਰਾਤ ਹੈ ਜਿਹਨੂੰ ਅੰਦਰ ਚੂਹੇ ਖਾਂਦੇ ਅਤੇ ਬਾਹਰ ਕਾਂ। ਦੋ ਵਾਰੀ ਕੋਈ ਮਰਦ ਘਰ ਗੇੜਾ ਮਾਰ ਜਾਏ, ਉਹਨੂੰ ਕਹਿ ਖਸਮ ਬਣਾ ਦਿੰਦੀ ਹੈ ਦੁਨੀਆ। ਜੇ ਉਹਨਾਂ ਨੇ ਕਿਧਰੇ ਜਾਣਾ, ਮੇਰੀ ਨੂੰ ਉਂਗਲ ਲਾ ਕੇ, ਮੈਨੂੰ ਯਾਦ ਹੈ ਮੈਂ ਛੋਟੀ ਹਾਂ, ਨਾਲ ਲੈ ਟੁਰਨਾ, ਪਤਾ ਨਹੀਂ ਮੈਂ ਉਹਨਾਂ ਦਾ ਸਹਾਰਾ ਬੰਦੀ ਸੀ ਕਿ ਉਹ ਮੇਰਾ ਵੀ ਬੱਚਾ ਨਾਲ ਹੈ। ਇੱਦਾਂ ਜ਼ਿੰਦਗੀ ਬਤੀਤ ਹੁੰਦੀ ਹੈ ਇੱਕ ਔਰਤ ਦੀ। ਵਿਆਹ ਕਰ ਸਕਦੇ ਸੀ, ਨਹੀਂ ਕੀਤਾ, ਪਤਾ ਨਹੀਂ ਕਿਉਂ ਨਹੀਂ ਕੀਤਾ, ਕਦੀ ਇੰਤਜ਼ਾਰ ਤਾਂ ਨਹੀਂ ਸੀ, ਕੁਛ ਨਹੀਂ ਕਹਿ ਸਕਦੇ। ਉਹ ਬਸ ਸਾਰੀ ਉਮਰ ਇਹੀ ਸੋਚਦੀ ਰਹੀ, ਮੈਂ ਲਾਹੌਰ ਤੋਂ ਆ ਕੇ ਚੰਗਾ ਕੀਤਾ ਕਿ ਮੰਦਾ, ਮਤਲਬ ਆਪਣੇ ਫੈਸਲੇ 'ਤੇ ਨਜ਼ਰਸਾਨੀ ਕਰਦੇ ਵੀ ਰਹੇ। ਮੈਂ ਬੀ ਏ ਕਰਕੇ ਹਟੀ, 70 ਦੀ ਗੱਲ ਹੈ, ਮੈਨੂੰ ਯਾਦ ਹੈ। ਮੈਨੂੰ ਕਹਿੰਦੇ ਸੁਲਤਾਨਾ, ਗੁੱਡੀ ਕਹਿੰਦੇ ਸੀ, ਮੇਰੇ ਘਰਦਾ ਨਾ ਗੁੱਡੀ ਸੀ, ਤੂੰ ਲਾਹੌਰ ਪੜ੍ਹਨ ਚਲੀ ਜਾ। ਮੈਂ ਕਿਹਾ ਕਿਉਂ, ਉਂਝ ਤੁਸੀਂ ਮੈਨੂੰ ਗਏ, ਮੈਂ ਲਾਹੌਰ ਕਿਉਂ ਜਾਵਾਂ, ਮੈਂ ਪੰਜਾਬੀ ਯੂਨੀਵਰਸਿਟੀ ਪੜ੍ਹੂੰਗੀ, ਪੰਜਾਬ ਯੂਨੀਵਰਸਿਟੀ ਜਾਊਂਗੀ। ਨਹੀਂ, ਲਾਹੌਰ ਚਲੀ ਜਾ। ਅਨਵਰੀ ਦੀ ਮੇਰੀ ਮਾਸੀ ਰਿਸ਼ਤੇ 'ਚੋਂ ਸੀਗੀ, ਮਲੇਰਕੋਟਲੇ ਤੋਂ, ਇਹਦੀ ਬੜੀ ਰਿਸ਼ਤੇਦਾਰੀ ਹੈ, ਕੋਈ ਮੁੰਡਾ ਲੱਭ ਲੈਂਦੇ ਹਾਂ, ਤੂੰ ਉੱਧਰ ਵਿਆਹ ਕਰਾ ਲਈ, ਬੜੇ ਪੜ੍ਹੇ ਲਿਖੇ ਲੜਕੇ ਨੇ। ਪਤਾ ਨਹੀਂ ਉਹਨਾਂ ਦੀ ਆਪਣੀ ਰੀਝ ਬੋਲਦੀ ਸੀ ਕਿ ਉਹ ਚਾਹੁੰਦੇ ਸੀ ਮੈਂ ਇੱਧਰ ਆਵਾਂ ਜਾਂ ਆਪਣੇ ਪਰਿਵਾਰ ਨੂੰ ਮਿਲਾਂ, ਸਿੱਧੀ ਗੱਲ ਨਹੀਂ ਸੀ ਕਰਦੇ, ਪੜ੍ਹਨ ਚਲੀ ਜਾ, ਉੱਧਰ ਵਿਆਹ ਕਰਾ ਲੈ, ਇੰਨੀ ਕੁ ਸਾਦੀ ਮਤਲਬ ਦਿੱਤੀ ਹੋਈ ਸੀ। ਜਾਂ ਇਹ ਸੋਚਦੇ ਹੋਣੇ ਵੀ ਜੇ ਉੱਧਰ ਜਾਏਗੀ, ਉੱਧਰ ਵਿਆਹ ਕਰਾਏਗੀ, ਉਹਨਾਂ ਦਾ ਵੀ ਆਉਣ ਜਾਣ ਬਣ ਜਾਏਗਾ, ਟੁੱਟੀ ਗੰਢੀ ਜਾਏ ਜਿਵੇਂ ਹੁੰਦਾ ਨਾ। ਜੀ ਜੀ ਬਿਲਕੁਲ। ਪਤਾ ਨਹੀਂ ਕੀ ਖਾਹਿਸ਼ ਸੀ, ਕੀ ਤਮੰਨਾ ਸੀ, ਕੀ ਅਰਮਾਨ ਸੀ ਜੋ ਨਾਲ ਹੀ ਲੈ ਗਏ। ਇਹ 70 ਦੀ ਗੱਲ ਹੈ ਜੋ ਮੈਂ ਬੀ ਏ ਕੀਤੀ ਗੌਰਮੈਂਟ ਕਾਲਜ ਪਟਿਆਲਾ ਤੋਂ, ਵਿਮੈਨ ਕਾਲਜ ਤੋਂ। ਅੱਛਾ, ਇਹ ਗੱਲ ਤੁਹਾਨੂੰ ਕਿੰਨੀ ਕੁ ਸਤਾਉਂਦੀ ਹੈ, ਮੈਂ ਤੁਹਾਡਾ ਦੁੱਖ ਸਮਝਦਾ ਵਾਂ, ਲੇਕਿਨ ਫਿਰ ਵੀ ਇੱਕ ਸਵਾਲ ਜ਼ਿਹਨ ਦੇ ਵਿੱਚ ਹੈ
कि जो साढ़े वेखण वाले ने उन्होंने तक यह गल पहुंची, जो रेलीवेंट अथॉरिटीज़ ने मैं उन्होंने तक यह गल पहुँचा चाहता कि कितनी सतांदी है तुम्हें यह गल जी, एक पिता की खिच है, एक धरती की खिच है, वह तुम कि सतांदी है, राती तू उठाती है कि जी? बिल्कुल सतांदी की इस सियासी वखरेवी है, वंड तो बंद हुई मुल्क की नहीं हुई, मुल्क तो हुई सी, पंजाब तो हुई सी, ली खिची है, उजड़ तो बंदे है, बर्बाद तो बंदे हुए ने, आम बंदा होया है, हिजरत तो बंद हुई है। मैं वो लिखनी है, लिखिया है असी इको माँ दे जाए नी माए, इको माँ दे जाए नी माए, दर्द वंडावन आए नी माए, गैर सानू वंडिया पाइया फिर भी असी हमसाए नी माए। वाह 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 वाह, क्या बात, वंडिया साढ़े दिलां च थोड़ा पाइया ने, मुल्क दे नाम बदल गए, बंदे हुए ने, अज भी असी तड़पदे हां, इधर आईए इधरों उधर जाइए अपने नू मिलिए गल वक्रियां पाइए, कोई तांग है, साड़ी एक सिक है, साड़ी ख्वाहिश है, साड़ी एक तमन्ना है। तुहाडी कोई लिखी हुई नज़म जिहड़ी कोई संताली ते होवे या अपने पिता जी ते होवे या वैलदेन ते, इहदे ते लिखी है, इह लास्ट विच छपी है, इहदे च पता नहीं हाले मैं लिखी नहीं हैगी जी। तुसीं उर्दू बिल्कुल पढ़ लैंदे हो? मैं उर्दू कीती है। मैं उर्दू कीता है, वाह वाह वाह, ਪਰਸ਼ਨ ਦਾ ਵੀ ਡਿਪਲੋਮਾ ਕੀਤਾ ਪੰਜਾਬੀ ਯੂਨੀਵਰਸਿਟੀ ਤੋਂ, ਪੰਜਾਬੀ ਦੇ ਕੀਤੀ, ਮੈਂ ਪੰਜਾਬੀ ਅਤੇ ਉਰਦੂ ਦੀ ਸਬਜੈਕਟ ਐਕਸਪਰਟ ਰਹੀ ਪੰਜਾਬ ਸਕੂਲ ਐਜੂਕੇਸ਼ਨ ਬੋਰਡ 'ਚ। ਵਾਹ ਜੀ ਵਾਹ, ਐਜ਼ ਏ ਡਿਪਟੀ ਡਾਇਰੈਕਟਰ ਫਿਰ ਰਿਟਾਇਰ ਹੋਈ 2007 ਵਿੱਚ। ਇਹ ਰੱਬ ਦੀ ਮਿਹਰ ਹੈ, ਮੈਂ ਤਾਂ ਕਿਸ ਕਾਬਿਲ ਸੀ ਨਾ, ਪੰਡਿਤ ਚਰਨਜੀ ਲਾਲ ਮੈਨੂੰ ਪੜ੍ਹਾਉਂਦੇ, 5-7 ਜਮਾਤਾਂ ਪੜ੍ਹੀ ਹੁੰਦੀ, ਰੁਲ ਖੁੱਲ ਕੇ ਜ਼ਿੰਦਗੀ ਬੀਤੀ। ਜਿੱਥੇ ਇੰਟਰਵਿਊ ਸਾਰੀ ਜ਼ਿੰਦਗੀ ਤੁਹਾਡਾ ਨੈੱਟ 'ਤੇ ਰਹੇਗਾ, ਉੱਥੇ ਹੀ ਚਰਨਜੀ ਨਾਮ, ਜਿਹੜੇ ਚਰਨਜੀ ਸਾਹਿਬ ਸਨ ਉਹਨਾਂ ਦਾ ਨਾਮ ਵੀ ਜ਼ਿੰਦਾ ਰਹੇਗਾ, ਜੋ ਉਹਨਾਂ ਨੇ ਤੁਹਾਡੇ 'ਤੇ ਅਹਿਸਾਨ ਕੀਤਾ। ਫਿਰ ਉਹ ਜਿਹੜੇ ਉਸ ਵੇਲੇ ਦੇ ਤੁਸੀਂ ਨਾਮ ਲਿਆ ਸਰਦਾਰ ਜੀ ਦਾ, ਜਿਹੜੇ ਅੰਬੈਸਡਰ ਸਨ, ਸਰਦਾਰ ਅਨੂਪ ਸਿੰਘ ਪਟੇਲ SSP ਸੀ ਉਹਨਾਂ ਦੇ ਸਾਲਾ ਸੀ, ਹਾਂਜੀ, ਸ਼ਾਇਦ ਰਜਿੰਦਰ ਸਿੰਘ ਸੀ, ਰਜਿੰਦਰ ਸਿੰਘ ਸਫੀਰ ਸਨ, ਸਫੀਰ ਸਨ, ਉਹਨਾਂ ਦੀ ਬੜੀ ਮਿਹਰਬਾਨੀ ਕਿ ਵੇਖੋ ਉਹਨਾਂ ਨੇ ਇੱਕ ਚਿੱਠੀ 'ਤੇ ਉਹਨਾਂ ਨੇ ਹਾਮੀ ਭਰ ਲਈ। ਉਹਨਾਂ ਨੇ ਕਿਹਾ ਪਟਿਆਲੇ ਦੇ ਸਨ, ਹਾਂ ਹਾਂ, ਪੰਡਿਤ ਜੀ ਨੂੰ ਜਾਣਦੇ ਸੀ, ਸਰਦਾਰ ਅਨੂਪ ਸਿੰਘ ਨਾਲ ਮੇਰੇ ਨਾਨਾ ਜੀ, ਨਾਨਾ ਜੀ ਕਿੰਨੇ ਪੰਡਿਤ ਜੀ ਜੋਬ ਕਰਦੇ ਸਨ ਪੁਲਿਸ 'ਚ ਸੀ, ਇਸ ਕਰਕੇ ਵੀ ਸਾਡੇ ਨਾਲ ਹੈ, ਸਾਡੀ ਫੋਰਸ ਦਾ ਬੰਦਾ। ਇਹ ਮੈਂ ਇੰਨਾ ਕੁ ਜੀ, ਜ਼ਰੂਰ ਜ਼ਰੂਰ, ਮਾਏ ਨਹੀਂ ਮੈਂ ਔੜਾਂ ਜੰਮੀ, ਮਾਏ ਨਹੀਂ ਮੈਂ ਔੜਾਂ ਜੰਮੀ, ਸਦਾ ਹੀ ਰਹੀ ਪਿਆਸੀ, ਮਾਏ ਨਹੀਂ ਮੈਂ ਔੜਾਂ ਜੰਮੀ, ਸਦਾ ਹੀ ਰਹੀ ਪਿਆਸੀ, ਸੰਤਾਪੀ ਨਹੀਂ ਮੈਂ ਕੁੱਖੋਂ ਮਾਏ, ਵਿੱਚ ਗੁਰਤੀ ਮਿਲੀ ਉਦਾਸੀ, ਕਾਲੇ ਮੇਰੇ ਲੇਖ ਨਹੀਂ ਮਾਏ, ਅਤੇ ਉਮਰਾਂ ਤੋਂ ਬਨਵਾਸੀ, ਕਾਲੇ ਮੇਰੇ ਲੇਖ ਨਹੀਂ ਮਾਏ, ਅਤੇ ਉਮਰਾਂ ਤੋਂ ਬਨਵਾਸੀ, ਇੱਕੋ ਜਨਮ ਹੰਢਾਈ ਨਹੀਂ ਮਾਏ, ਮੈਂ 1984। ਕੁੱਖੋਂ ਤੇਰੀ ਹੋਈ ਨਹੀਂ ਮਾਏ, ਮੈਂ ਬੇਵਤ ਨਹੀਂ ਪਰਵਾਸੀ, ਕੁੱਖੋਂ ਤੇਰੇ ਹੋਈ ਨਹੀਂ ਮਾਏ, ਮੈਂ ਬੇਵਤ ਨਹੀਂ ਪਰਵਾਸੀ, ਦੇਸ਼ ਕਿਹੜੇ ਤੋਂ ਤੁਰੀ ਨਹੀਂ ਮਾਏ, ਅਤੇ ਦੇਸ਼ ਕਿਹੜੇ ਦੀ ਵਾਸੀ, ਕਬਰਾਂ ਵਿੱਚੋਂ ਦੇਖਣੀ ਮਾਏ, ਵਕਤ ਦੇ ਰੰਗ ਸਿਆਸੀ, ਕਬਰਾਂ ਵਿੱਚੋਂ ਦੇਖਣੀ ਮਾਏ, ਵਕਤ ਦੇ ਰੰਗ ਸਿਆਸੀ, ਇੱਧਰ ਦੀ ਮੈਂ ਬੇਬੇ ਹੋ ਗਈ, ਉੱਧਰ ਦੀ ਮੈਂ ਮਾਸੀ, ਜਿੰਨਾ ਪਿਆਰ ਮੁਹੱਬਤ ਮੈਨੂੰ ਇੱਥੇ ਮਿਲਦਾ ਹੈ ਨਾ, ਕਮਾਲ ਹੈ, ਮੈਂ ਕੁਰਬਾਨ, ਮੈਂ ਉਹਦਾ ਮੁੱਲ ਨਹੀਂ ਦੇ ਸਕਦੀ, ਉਹ ਲਫਜ਼ਾਂ 'ਚ ਬਿਆਨ ਨਹੀਂ ਕਰ ਸਕਦੀ, ਮਤਲਬ ਇੰਨਾ ਪਿਆਰ, ਬੇਮੋਲ ਜਿਵੇਂ ਜ਼ਿੰਦਗੀ ਹੈ ਨਾ, ਵੀ ਬਿਨਾਂ ਮੁੱਲ ਤੋਂ ਵਿਕ ਗਈ ਮੈਂ, ਜੱਫੀਆਂ ਪਾਉਂਦੇ ਹਾਂ, ਤਾਂਘਦੇ ਹਾਂ, ਫੁੱਲਾਂ ਦੇ ਗੁਲਦਸਤੇ ਲਈ ਬੈਠੇ ਹੈ, ਸਾਡੀ ਬੇਬੇ ਆ ਗਈ, ਮੈਂ ਕੀ ਲੱਗਦੀ ਹਾਂ ਉਹਨਾਂ ਦੀ, ਪਰ ਕੋਈ ਤੰਦ ਸਾਂਝੀ ਹੈ ਇੱਥੇ ਦੇ ਲੋਕਾਂ ਨਾਲ ਮੇਰੀ, ਤੁਸੀਂ ਬੈਠੇ ਹੋ, ਇਹ ਬੱਚੇ ਬੈਠੇ ਨੇ, ਕੀ ਸਾਂਝ ਹੈ, ਕੁਛ ਹੈ ਨਾ, ਕੁਛ ਨਾ ਕੁਛ ਤਾਂ ਹੋਏ, ਪਿਆਰ ਦੀ ਹੈ, ਮੁਹੱਬਤ ਦੀ ਹੈ। ਅੱਛਾ, ਕੱਲ੍ਹ ਤੁਹਾਡਾ ਵੀਜ਼ਾ ਖਤਮ ਹੋ ਜਾਣਾ ਹੈ, ਕੱਲ੍ਹ ਤੁਸੀਂ ਇੱਕ ਵਾਰੀ ਫਿਰ ਵਾਪਸ ਚਲੇ ਜਾਣਾ ਹੈ, ਤੁਹਾਡੀ ਤਲਾਸ਼, ਤੁਹਾਡੀ ਤੜਪ, ਤੁਹਾਡੀ ਅੱਖਰਾਂ ਰਾਹੀਂ ਅਸੀਂ ਵੇਖੀ ਹੈ, ਉਹ ਮੁਕੰਮਲ ਨਹੀਂ ਹੋਈ, ਇੱਕ ਵਾਰੀ ਫਿਰ ਤੁਸੀਂ ਖਾਲੀ ਹੱਥ ਵਾਪਸ ਜਾ ਰਹੇ ਹੋ, ਇਸ ਚੀਜ਼ ਦੀ ਉਦਾਸੀ ਹੈ, ਲੇਕਿਨ ਮੈਂ ਇਸ ਤੁਹਾਡੇ ਕੋਲ ਸਵਾਲ ਨਹੀਂ ਪੁੱਛਾਂਗਾ ਇਸ ਬਾਰੇ, ਮੈਂ ਸਮਝਦਾ ਕਿ ਇਹ ਉਦਾਸੀ ਹੈ,
ਅਤੇ ਇੱਕ ਰਿਕੁਐਸਟ ਹੈ ਆਪਣੇ ਚਾਹਣ ਵਾਲਿਆਂ ਨਾਲ। ਲਾਹੌਰ ਸ਼ਹਿਰ ਬਹੁਤ ਵੱਡਾ ਸ਼ਹਿਰ ਹੈ ਔਰ ਜ਼ਿੰਦਾ ਦਿਲਾਨੇ ਲਾਹੌਰ ਵੀ ਨੁਗਿਆ ਜਾਂਦਾ ਹੈ। ਮੈਂ ਜ਼ਰੂਰ ਆਪਣੇ ਵੇਖਣ ਵਾਲਿਆਂ ਨੂੰ ਇਲਤਜਾ ਕਰਾਂਗਾ ਕਿ ਕਿਉਂਕਿ ਕੱਲ੍ਹ ਵਾਪਸ ਜਾ ਰਹੇ ਨੇ, ਤੀਸਰੀ ਵਾਰੀ ਪਾਕਿਸਤਾਨ ਆਏ ਸੀ ਔਰ ਇਹਨਾਂ ਨੇ ਦੱਸਿਆ ਵੀ ਕਿ ਮੈਂ ਜ਼ਰੂਰ ਇਹ ਲੱਭਦੀ ਹਾਂ। ਮੈਨੂੰ ਪਤਾ ਲੱਗਾ ਅਨਾਰ ਕਲੀ ਵੀ ਗਏ ਨੇ, ਉੱਥੇ ਭਟਕਦੇ ਰਹੇ ਨੇ, ਕਲੀ ਕਲੀ ਦੁਕਾਨ ਨੂੰ ਵੇਖਦੇ ਰਹੇ ਨੇ। ਹੋਪਫੁਲੀ ਇੱਕ ਸੁਮੀਦ ਦੇ ਨਾਲ ਅਸੀਂ ਇਹ ਕਹਾਣੀ ਇੱਥੇ ਅੱਜ ਤੁਹਾਡੇ ਤੋਂ ਇਜਾਜ਼ਤ ਚਾਹ ਰਹੇ ਹਾਂ ਕਿ ਇਹਨਾਂ ਦਾ ਪਰਿਵਾਰ ਜ਼ਰੂਰ ਮਿਲੇਗਾ ਔਰ ਲਾਹੌਰ ਦੇ ਵਿੱਚ ਜਿਹੜੇ ਲੋਕ ਸਾਨੂੰ ਵੇਖਦੇ ਨੇ ਉਹਨਾਂ ਅੱਗੇ ਵੀ ਇਲਤਜਾ ਹੈ ਕਿ ਜਿਹੜੇ ਨਾਮ ਇਹਨਾਂ ਨੇ ਲਏ ਨੇ ਉਹ ਜ਼ਰੂਰ ਸਾਨੂੰ ਇਹਨਾਂ ਦੇ ਪਿਤਾ ਜੀ ਤੱਕ ਪਹੁੰਚਾਉਣ ਦੇ ਵਿੱਚ ਸਾਡਾ ਮਦਦ ਕਰਨਗੇ। ਇਹਨਾਂ ਕਹਾਣੀਆਂ ਦਾ ਮਕਸਦ ਕਿਸੇ ਜ਼ਾਤ ਧਰਮ ਕਿਸੇ ਮੁਲਕ ਦੇ ਖਿਲਾਫ ਕੋਈ ਗੱਲਬਾਤ ਕਰਨਾ ਨਹੀਂ ਹੈ, ਬਲਕਿ ਅਸੀਂ ਵੇਖਣਾ ਚਾਹੁੰਦੇ ਹਾਂ, ਕੋਸ਼ਿਸ਼ ਕਰਨਾ ਚਾਹੁੰਦੇ ਹਾਂ ਕਿ 47 ਤੋਂ ਪਹਿਲੇ ਸਾਡਾ ਵਸੇਬ ਕੀ ਸੀ, 47 ਦੇ ਵਿੱਚ ਕੀ ਕੁਛ ਹੋਇਆ। ਅਮੂਮਨ ਲੈਂਦੇ ਪੰਜਾਬ 'ਚ ਇਹ ਦੱਸਿਆ ਜਾਂਦਾ ਹੈ ਕਿ 47 ਦੇ ਵਿੱਚ ਸਿੱਖਾਂ ਔਰ ਹਿੰਦੂਆਂ ਨੇ ਕਤਲੋ ਗਾਰਤ ਕੀਤੀ, ਚੜ੍ਹਦੇ ਪੰਜਾਬ 'ਚ ਦੱਸਿਆ ਜਾਂਦਾ ਹੈ ਕਿ ਮੁਸਲਮਾਨਾਂ ਨੇ ਕਤਲੋ ਗਾਰਤ ਕੀਤੀ। ਕਤਲੋ ਗਾਰਤ ਕਰਨ ਵਾਲੇ ਕੋਈ ਇਨਸਾਨ ਨਹੀਂ ਸੀ, ਉਹਨਾਂ ਨਾਲ ਮਜ਼ਹਬ ਨਾਲ ਕੋਈ ਲੈਣਾ ਦੇਣਾ ਨਹੀਂ ਸੀ, ਉਹਨਾਂ ਨੂੰ ਆਪਣੇ ਮਤਲਬ ਸਨ। ਲੇਕਿਨ ਹੁਣ ਜੋ ਹਾਲਾਤ ਨੇ 75 ਵਰ੍ਹਿਆਂ ਦੇ ਦੋਵੇਂ ਦੇਸ਼ਾਂ 'ਚ, ਆਪਾਂ ਇਹਨੂੰ ਕਿਸ ਤਰ੍ਹਾਂ ਜਿਹੜਾ ਹੈ ਅੱਗੇ ਮੁਹੱਬਤ ਦੇ ਵਿੱਚ, ਨਫ਼ਰਤ ਜਿਹੜੀ ਹੈ ਮੁਹੱਬਤ 'ਚ ਕਿਸ ਤਰ੍ਹਾਂ ਬਦਲ ਸਕਦੇ ਹਾਂ। ਮੇਰੀ ਇੱਕ ਇਲਤਜਾ ਜਿਹੜੇ ਰੈਲੀਵੈਂਟ ਅਥਾਰਟੀਜ਼ ਨੇ, ਜਿਹੜੀਆਂ ਅੰਬੈਸੀਜ਼ ਨੇ ਦੋਵਾਂ ਪਾਸੇ, ਉਹਨਾਂ ਅੱਗੇ ਵੀ ਹੈ ਕਿ ਜਿਹੜੇ ਇਹੋ ਜਿਹੇ ਬਜ਼ੁਰਗ ਨੇ ਜਿਹੜੇ ਆਪਣੀਆਂ ਜੜ੍ਹਾਂ ਨੂੰ ਫਰੋਲਣ ਲਈ ਇੱਥੇ ਆਉਂਦੇ ਨੇ, ਲੱਭਣ ਲਈ ਆਉਂਦੇ ਨੇ, ਇੱਕ ਤਾਂ ਉਹਨਾਂ ਲਈ ਵੀਜ਼ੇ ਦੇ ਵਿੱਚ ਆਸਾਨੀ ਕਰਨ। ਇਹ ਆਸਾਨੀ ਕਿਸ ਤਰ੍ਹਾਂ ਹੋ ਸਕਦੀ ਹੈ ਮੈਂ ਨਹੀਂ ਜਾਣਦਾ, ਲੇਕਿਨ ਬਹੁਤ ਸਾਰੇ ਲੋਕ ਆਪਣੀ ਆਪਣੀ ਰਾਏ ਜ਼ਰੂਰ ਦੇ ਸਕਦੇ ਨੇ ਕਿ ਬਾਰਡਰ ਰਾਹੀਂ ਜਾਂ ਇਹਨਾਂ ਤੋਂ ਵੀਜ਼ਾ ਦੀ ਜਿਹੜੀ ਹੈ ਉਹ ਛੂਟ ਹੋਣ। ਚਲੋ ਬਾਰਡਰ ਰਹਿਣ, ਜਿਹੜੇ ਬਣ ਗਏ ਨੇ ਉਹ ਰਹਿਣ, ਲੇਕਿਨ ਇੰਨੇ ਕੁ ਰਹਿਣ ਕਿ ਅਸੀਂ ਇੱਕ ਦੂਸਰੇ ਨੂੰ ਵੇਖ ਸਕੀਏ, ਇੱਕ ਦੂਸਰੇ ਨੂੰ ਸਾਨੂੰ ਸਾਹ ਆ ਸਕੇ। ਸੋ ਇਹ ਸਾਡੀ ਇੱਕ ਇਲਤਜਾ ਹੈ, ਇੱਕ ਰਿਕੁਐਸਟ ਹੈ ਜਿਹੜੇ ਰੈਲੀਵੈਂਟ ਅਥਾਰਟੀਜ਼ ਨੇ ਉਹਨਾਂ ਅੱਗੇ ਕਿ ਇਹੋ ਜਿਹੇ ਬਜ਼ੁਰਗ ਨੇ ਜਿਹੜੇ ਆਪਣੀ ਪਿਛੋਕੜ ਲਈ, ਜਿਹੜੀ ਪਿਛੋਕੜ ਦੀ ਇੱਕ ਖਿੱਚ ਹੈ ਉਹਨੂੰ ਲੱਭਣ ਲਈ ਇੱਥੇ ਆਉਂਦੇ ਨੇ, ਉਹਨਾਂ ਦੀ ਵੀਜ਼ੇ ਵਾਸਤੇ ਪ੍ਰੋਸੈਸ ਵਾਸਤੇ ਵੱਧ ਤੋਂ ਵੱਧ ਆਸਾਨੀ ਹੋਵੇ। ਔਰ ਇਹਦੇ ਨਾਲ ਹੀ ਅਸੀਂ ਤੁਹਾਡੇ ਕੋਲ ਇਜਾਜ਼ਤ ਚਾਹੁੰਦੇ ਹਾਂ, ਇਸੀ ਆਸ ਦੇ ਨਾਲ, ਇਸੀ ਉਮੀਦ ਦੇ ਨਾਲ ਕਿ ਇਹਨਾਂ ਦੇ ਪੇਰੈਂਟਸ, ਇਹਨਾਂ ਦੇ ਭੈਣ ਭਰਾ ਜ਼ਰੂਰ ਲੱਭਣਗੇ ਔਰ ਤੁਸੀਂ ਸਾਡੀ ਜ਼ਰੂਰ ਮਦਦ ਕਰੋਗੇ। ਇਹਦੇ ਨਾਲ ਇਜਾਜ਼ਤ ਚਾਹੁੰਦੇ ਹਾਂ ਜੀ, ਰੱਬ ਰੱਖਾ।